ਉਹਦੀ ਭੈਣ ਛੁੱਟੀ ਨਾਲ ਆਈ ਸੀ ਕਾਲਕਾ ਨਾ ਬਾਈ ਹਾਕਮ ਬਖਤਰੀ ਵਾਲਾ ਕੋਠੀ ਉਹਨਾਂ ਦੀ ਮੈਂ ਸੀ ਲਾਡੀ ਬਾਈ ਮੈਂ ਬਾਈ ਚਾਰ ਪੰਜ ਵਾਰੀ ਗਾਇਆ ਮੈਨੂੰ ਕਿਹਾ ਬਾਈ ਮੈਂ ਕਰਕੇ ਵੀ ਸੈਡ ਸੌਂਗ ਹੈ ਵੀ ਤੁਸੀਂ ਨਾ ਮੈਂ ਕਿਹਾ ਬੰਦਾ ਉਹ ਹੈ ਜਿਹੜੇ ਜਿਹਨੇ ਜਿਹਨੇ ਮੇਰੇ ਮੇਰੇ ਗੁੱਟ ਪਵਾਈ ਸੀ ਤੈਨੂੰ ਵੀ ਦੁੱਖ ਹੋਣਾ ਹੈ ਨਹੀਂ ਟੁੱਟ ਗਈ ਯਾਰੀ ਦਾ ਤੈਨੂੰ ਵੀ ਦੁੱਖ ਹੋਣਾ ਹੈ ਨਹੀਂ ਟੁੱਟ ਗਈ ਯਾਰੀ ਦਾ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਸਤਵੀਰ ਸੱਤੀ ਅਤੇ ਤੁਸੀਂ ਵੇਖ ਰਹੇ ਹੋ ਚੈਨਲ ਸਤਰੰਗ ਦਾ ਪ੍ਰੋਗਰਾਮ ਸਤਰੰਗ ਸੈਲੀਬ੍ਰਿਟੀ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਅਸੀਂ ਸਤਰੰਗ ਸੈਲੀਬ੍ਰਿਟੀ ਦੇ ਵਿੱਚ ਤੁਹਾਨੂੰ ਨਵੀਂ ਨਵੀਂ ਸੈਲੀਬ੍ਰਿਟੀਜ਼ ਦੇ ਨਾਲ ਰੂਬਰੂ ਕਰਵਾਉਂਦੇ ਹਾਂ ਅਤੇ ਅੱਜ ਜੋ ਸਟੂਡੀਓ ਦੇ ਵਿੱਚ ਮੇਰੇ ਨਾਲ ਸੈਲੀਬ੍ਰਿਟੀ ਮੌਜੂਦ ਹਨ ਉਹਨਾਂ ਨੇ ਪਿਛਲੇ ਦੋ ਦਹਾਕਿਆਂ ਤੋਂ ਪੰਜਾਬੀ ਇੰਡਸਟਰੀ ਦੇ ਵਿੱਚ ਆਪਣੇ ਗੀਤਾਂ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਪੰਜਾਬੀਆਂ ਦੇ ਦਿਲਾਂ ਉੱਤੇ ਰਾਜ ਕੀਤਾ ਹੋਇਆ ਸੋ ਕਾਫੀ ਲੰਮੇ ਸਮੇਂ ਬਾਅਦ ਉਹਨਾਂ ਨੇ ਆਪਣੇ ਪੰਜਾਬੀ ਇੰਡਸਟਰੀ ਦੇ ਵਿੱਚ ਕਮਬੈਕ ਕੀਤਾ ਸੋ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਮੈਂ ਸਵਾਗਤ ਕਰਦਾ ਜੀ ਹਰਦੇਵ ਮਾਹੀਨੰਗਲ ਭਾਅ ਜੀ ਦਾ ਸਤਿ ਸ਼੍ਰੀ ਅਕਾਲ ਭਾਅ ਜੀ ਸਤਿ ਸ਼੍ਰੀ ਅਕਾਲ ਜੀ ਸਤਰੰਗ ਚੈਨਲ ਦੇ ਬਹੁਤ ਵਧੀਆ ਪ੍ਰੋਗਰਾਮ ਸਤਰੰਗ ਸੈਲੀਬ੍ਰਿਟੀ ਦੇਖਣ ਵਾਲੇ ਸਾਰੇ ਪਿਆਰਿਆਂ ਨੂੰ ਮੇਰੇ ਵੱਲੋਂ ਜਾਣੀ ਹਰਦੇਵ ਮਾਹੀਨੰਗਲ ਵੱਲੋਂ ਸਤਿ ਸ਼੍ਰੀ ਅਕਾਲ ਜੀ ਥੈਂਕ ਯੂ ਤੁਸੀਂ ਦੱਸਿਆ ਜਿਵੇਂ ਤੁਹਾਡਾ ਲਾਭ ਹੀਰਾ ਜੀ ਉਹਨਾਂ ਬਲਕਾਰ ਸਿੱਧੂ ਭਾਅ ਜੀ ਉਹਨਾਂ ਸਾਰਿਆਂ ਨਾਲ ਸੀਗਾ ਹੈ ਨਾ ਉਦੋਂ ਉਹ ਵੀ ਹਿੱਟ ਸੀਗੇ ਅਤੇ ਕਦੇ ਫੀਲ ਨਹੀਂ ਹੋਇਆ ਕਿ ਕੰਪੀਟੀਸ਼ਨ ਵਾਲਾ ਐਕਚੁਅਲੀ ਲਾਭ ਹੀਰਾ ਬਾਈ ਅਤੇ ਉਹਦਾ ਬਹੁਤ ਆਪਣਾ ਵੱਡਾ ਕਲਾਕਾਰ ਹੈ ਜੀ ਉਹਨਾਂ ਦਾ ਬਿਲਕੁਲ ਬਿਲਕੁਲ ਅਤੇ ਪਰ ਉੱਦਾਂ ਮਤਲਬ ਵੈਸੇ ਕਹਿ ਰਹੇ ਕਿ ਬਲਕਾਰ ਤੁਹਾਡਾ ਕਿਉਂਕਿ ਗਰੁੱਪ ਤੁਸੀਂ ਮੈਥੋਂ ਪਹਿਲਾਂ ਆ ਗਈਆਂ ਟੇਪਾਂ ਉਹਨਾਂ ਦੀਆਂ ਹਾਂਜੀ ਬਲਕਾਰ ਦੀਆਂ ਵੀ ਤਿੰਨ ਚਾਰ ਟੇਪਾਂ ਪਹਿਲਾਂ ਆ ਗਈਆਂ ਸੀਗੀਆਂ ਅਤੇ ਬਾਈ ਲਾਭ ਹੀਰੇ ਦੀ ਮਤਲਬ ਤਿੰਨ ਚਾਰ ਟੇਪਾਂ ਪਹਿਲਾਂ ਆਈਆਂ ਸੀਗੀਆਂ ਮੈਂ ਉਦੋਂ ਕਾਫੀ ਟਾਈਮ ਮਤਲਬ ਬਾਅਦ 'ਚ ਆਇਆ ਕੰਪੀਟੀਸ਼ਨ ਨਹੀਂ ਅਸੀਂ ਕਿਤੇ ਕੀਤਾ ਉਸ ਵਿੱਚ ਨਾ ਤੁਹਾਡਾ ਬੜਾ ਮਤਲਬ ਮੇਰਾ ਬਲਕਾਰ ਧਰਮਾ ਗੋਰਾ ਬਾਈ ਆਪਣਾ ਬਲਵੀਰ ਚੋਟੀਆਂ ਜਿੰਨੇ ਸਿੰਗਰ ਨੇ ਉੱਥੋਂ ਦੇ ਬਠਿੰਡੇ ਦੇ ਬਾਈ ਮੇਜਰ ਹੋਣਾ ਹੀ ਨਹੀਂ ਪਿਆਰ ਸੀਗਾ ਬਹੁਤ ਜ਼ਿਆਦਾ ਸਾਡਾ ਮਤਲਬ ਇੰਨਾ ਪਿਆਰ ਮੇਜਰ ਅਸੀਂ ਜਦੋਂ ਕਿਤੇ ਸਾਂਝਾ ਬਖਸ਼ ਹੁੰਦਾ ਕੋਈ ਕਿਸੇ ਆਪਣਾ ਯਾਰ ਮਿੱਤਰ ਦੇ ਜਾਂ ਕਿਸੇ ਕਲਾਕਾਰ ਦੇ ਕੋਈ ਵਿਆਹ ਹੁੰਦਾ ਕੋਈ ਮਤਲਬ ਕਿ ਆਪਣਾ ਫੰਕਸ਼ਨ ਹੁੰਦਾ ਅਸੀਂ ਸਾਰੇ ਮਤਲਬ ਤੁਹਾਨੂੰ ਚਾਹ ਚੜ੍ਹ ਜਾਂਦਾ ਅਸੀਂ ਇਕੱਠੇ ਜਾਂਦੇ ਇੱਕ ਘਰ 'ਚ ਅਤੇ ਵਿਆਹਾਂ ਦੇ ਵੀ ਸਾਈਡ ਸੌਂਗ ਲਾਉਂਦੇ ਸੀਗੇ ਉਦੋਂ ਛੋਟੇ ਵੀਰ ਗੱਲ ਇਹ ਸੀ ਵੀ ਵਿਆਹਾਂ ਦੇ ਨਾ ਜਿਹੜਾ ਗਾਣਾ ਹਿੱਟ ਹੁੰਦਾ ਸੀਗਾ ਉਹੀ ਵੱਜਦਾ ਸੀ ਵਾਰੀ ਵਾਰੀ ਬਸ ਹਾਂਜੀ ਹਾਂ ਤੇ ਵਿਆਹਾਂ ਦੇ ਸਾਈਡ ਹੀ ਚੱਲਦਾ ਸੀ ਚੱਲੀ ਜਾਂਦਾ ਸੀ ਚਾਰ ਚਾਰ ਪੰਜ ਪੰਜ ਵਾਰੀ ਉਦੋਂ ਦਾ ਕੋਈ ਇੰਸੀਡੈਂਟ ਵਿਆਹਾਂ 'ਤੇ ਤਾਂ ਕਿੰਨਾ ਮਤਲਬ ਕਿ ਹੈ ਨਾ ਇੱਕ ਵਿਆਹ ਦੇ ਉੱਪਰ ਬੰਦਾ ਖੁਸ਼ੀ ਦਾ ਮਾਹੌਲ ਹੁੰਦਾ ਬੰਦਾ ਕਹਿੰਦਾ ਮੈਂ ਨੱਚਣਾ ਟੱਪਣਾ ਹੈ ਨਾ ਉੱਥੇ ਮਤਲਬ ਕਿ ਉਹ ਗਾਣੇ ਲੋਕਾਂ ਦਾ ਨਾ ਆਪਣੇ ਜ਼ਿਹਨ 'ਚ ਵਸੇ ਹੋਏ ਸੀ ਹਾਂਜੀ ਉਹਨਾਂ ਗਾਣੇ ਦੀ ਆਪਣਾ ਡਾਂਸ ਹੁੰਦੇ ਸੀ ਜੀ ਮੇਰਾ ਯਾਦ ਹੈ ਮੇਰੇ ਉਹ ਮੇਰੀ ਟੇਪ ਆਈ ਸੀਗੀ ਗਰੀਬ ਨਹੀਂ ਗਾਣਾ ਕੱਟਿਆ ਤੈਨੂੰ ਕੁੜੀਆਂ ਵਿਚਾਲੀ ਖੜੀ ਦੇਖ ਕੇ ਗਰੀਬ ਨਹੀਂ ਗਾਣਾ ਕੱਟਿਆ ਅਤੇ ਸਾਡਾ ਇੱਧਰ ਬਿਲਕੁਲ ਆਪਣਾ ਰਾਸਤਾ ਸੀਗਾ ਖਾਣਾ ਮੇਰਾ ਵਿਆਹ ਦਾ ਪ੍ਰੋਗਰਾਮ ਅਤੇ ਜੀ ਉਹ ਮੈਂ ਆਪਣਾ ਪ੍ਰੋਗਰਾਮ ਸ਼ੁਰੂ ਕੀਤਾ ਮੈਂ ਸਾਡਾ ਹੁੰਦਾ ਵਿਆਹ ਵਾਲਾ ਮਾਹੌਲ ਹੈ ਅਤੇ ਆਪਣਾ ਭੰਗੜੇ ਵਾਲੇ ਗੀਤ ਸ਼ੁਰੂ ਕਰਨੇ ਸੀ ਬਿਲਕੁਲ ਵਾਲੇ ਉਹ ਵਿਆਹ ਵਾਲਾ ਮੁੰਡਾ ਬਾਈ ਜੀ ਆਏ ਉਹ ਕਹਿੰਦੇ ਬਾਈ ਮੈਨੂੰ ਪੈਸੇ ਦੇ ਕਹਿੰਦਾ ਬਾਈ ਰੀਵਨ ਕਹਿੰਦਾ ਕੱਟੇ ਕਰਾਉਣਾ ਮੈਨੂੰ ਕਿਹਾ ਬਾਈ ਮੈਂ ਐਂ ਕਰਕੇ ਵੀ ਸੈਡ ਸੌਂਗ ਹੈ ਵੀ ਤੁਸੀਂ ਨਾ ਵੀ ਮਾਹੌਲ ਉੱਦਾਂ ਦਾ ਕਹਿੰਦੇ ਨਹੀਂ ਬਾਈ ਜੀ ਇਸੇ ਗਾਣੇ ਕਰਕੇ ਲੈ ਕੇ ਦੱਸੋ ਤੁਹਾਨੂੰ ਗਾਓ ਜੀ ਮੈਂ ਬਾਈ ਚਾਰ ਪੰਜ ਵਾਰੀ ਗਾਇਆ ਗਾਣਾ ਚਲੋ ਜੀ ਫਿਰ ਉਹ ਚਲੇ ਗਏ ਉਦੋਂ ਬਾਅਦ ਕੁੜੀਆਂ ਲੈ ਗਈਆਂ ਜਿਵੇਂ ਕਾਰਜ ਵਿਹਾਰ ਹੁੰਦਾ ਵਿਆਹ ਵਾਲੇ ਮੁੰਡੇ ਦਾ ਉਹ ਫਿਰ ਜਦੋਂ 10 ਕੁ ਮਿੰਟਾਂ ਬਾਅਦ ਮਤਲਬ ਕਿ ਕਾਕੇ ਦੇ ਆਪਣਾ ਡੈਡੀ ਜੀ ਆ ਗਏ ਹੈ ਨਾ ਜੀ ਅਤੇ ਉਹ ਮੈਨੂੰ ਬੈਗ 'ਚੋਂ ਮੈਨੂੰ ਦੇ ਕੇ ਪੈਸੇ ਮੈਨੂੰ ਕਹਿੰਦੇ ਬੇਟਾ ਵੀ ਰੀਵ ਨਹੀਂ ਗਾਣਾ ਕੱਟਿਆ ਕਰਾਉਣਾ ਮੈਂ ਕਿਹਾ ਮੰਗ ਜੀ ਅੰਕਲ ਜੀ ਵੈਸੇ ਤਾਂ ਮੈਂ ਪਹਿਲਾਂ ਚਾਰ ਪੰਜ ਵਾਰੀ ਗਾਇਆ ਕਹਿੰਦਾ ਤੈਨੂੰ ਕਹਿੰਦੇ ਇਸੇ ਗਾਣੇ ਕਰਕੇ ਲੈ ਕੇ ਆਇਆ ਹੈ ਨਾ ਅਤੇ ਅਸੀਂ ਪੈਸੇ ਪੇ ਮੰਗ ਜੀ ਮੂਹਰੇ 250 ਬੰਦਾ ਬੈਠਾ ਹੈ ਬਿਲਕੁਲ ਕਹਿੰਦੇ ਸਾਰੇ ਆਪਣੇ ਬੰਦੇ ਕੋਈ ਗੱਲ ਨਹੀਂ ਵੀ ਤੈਨੂੰ ਇਸੇ ਗਾਣੇ ਕਰਕੇ ਲੈ ਕੇ ਆਇਆ ਮੈਂ ਪੈਸੇ ਮੈਂ ਪੇ ਕੀਤੇ ਇਹੀ ਗਾਣਾ ਗਾਉਣਾ ਮੈਂ ਨਾ ਛੋਟਾ ਗਾਣਾ ਗਾਤਾ ਹਾਂਜੀ ਉਹ ਪੈਸੇ ਦੇ ਚਲੇ ਗਏ ਮੈਂ ਛੋਟਾ ਜਿਹਾ ਗਾਣਾ ਗਾ ਕੇ ਮੈਂ ਚਲੋ ਵੀ ਬਹੁਤ ਵਾਰੀ ਗਾਤਾ ਉਹ ਆ ਕੇ ਬਸ ਕਹਿੰਦੇ ਇੱਦਾਂ ਨਹੀਂ ਸਮਝ ਚੱਲਣਾ ਪੂਰਾ ਗਾ ਗਾਣਾ ਉਹ ਫਿਰ ਚਾਰ ਪੰਜ ਵਾਰੀ ਫਿਰ ਗਾਇਆ ਗਾਣਾ ਜੀ ਉਦੋਂ ਨਾ ਲੋਕਾਂ ਦੇ ਮਨਾਂ 'ਚ ਜਹਿਨ 'ਚ ਗਾਣੇ ਵਸੇ ਹੁੰਦੇ ਸੀਗੇ ਜੀ ਭਾਅ ਜੀ ਉੱਥੇ ਤਾਂ ਹੁਣ ਤੁਸੀਂ ਗੱਲ ਦੱਸਦੇ ਹੈ ਨਾ ਜੀ ਕਿ ਬਰਾਤ ਦੇ ਵਿੱਚ ਤੁਹਾਨੂੰ ਇੰਨੀ ਵਾਰ ਫਰਮਾਇਸ਼ ਆਈ ਹੁਣ ਪ੍ਰੋਗਰਾਮ ਦੇ ਵਿੱਚ ਵੀ ਸਾਡੇ ਇੱਕ ਵਾਰ ਜ਼ਰੂਰ ਹੋ ਜਾਣਾ ਉਸ ਗਾਣੇ ਦੀਆਂ ਲਾਈਨਾਂ ਮੈਨੂੰ ਮਾਫ ਕਰੀ ਆਇਆ ਸੇਰੇ ਬੰਨਨੀ ਤੇਰੇ ਪਿੰਡ ਆ ਕੇ ਟੁੱਕੀ ਮੇਰੀ ਜਾਨਨੀ ਮੈਨੂੰ ਮਾਫ ਕਰੀ ਆਇਆ ਸੇਰੇ ਬੰਨਨੀ ਤੇਰੇ ਪਿੰਡ ਆ ਕੇ ਟੁੱਕੀ ਮੇਰੀ ਜਾਨਨੀ ਆ ਕੀ ਹੋ ਗਿਆ ਵਰਤ ਗਿਆ ਭਾਣਾ ਨਾ ਮੂੰਹ ਤੋਂ ਜਾਵੇ ਸੇਰਾ ਚੁੱਕਿਆ ਤੈਨੂੰ ਕੁੜੀਆਂ ਵਿਚਾਲੇ ਖੜੀ ਦੇਖ ਕੇ ਨੀ ਰੀਵਨ ਗਿਆ ਨਾ ਕੱਟਿਆ ਤੈਨੂੰ ਕੁੜੀਆਂ ਵਿਚਾਲੇ ਖੜੀ ਦੇਖ ਕੇ ਨੀ ਰੀਵਨ ਗਿਆ ਨਾ ਕੱਟਿਆ ਬਹੁਤ ਵਧੀਆ ਬਹੁਤ ਸੋਹਣਾ ਭਾਅ ਜੀ ਹੁਣ ਆਪਾਂ ਗੱਲ ਕਰਦੇ ਜਿਹੜੀ ਗੋਇਲ ਮਿਊਜ਼ਿਕ ਦੇ ਵਿੱਚ ਤੁਹਾਡੀ ਐਲਬਮ ਆਈ ਸੀਗੀ ਮਾਹੀ ਚਾਹੁੰਦਾ ਕਿਸੇ ਹੋਰ ਨੂੰ ਹੈ ਨਾ ਜਿਹੜੀ ਸੁਪਰ ਡੁਪਰ ਹਿੱਟ ਹੋਈ ਹੈ ਨਾ ਪਹਿਲਾਂ ਤਾਂ ਆਪਾਂ ਮਤਲਬ ਕਿ ਉਸ ਉਸ ਗਾਣੇ ਦੀਆਂ ਦੋ ਲਾਈਨਾਂ ਹਾਂਜੀ ਹੋ ਜਾਣ ਜੀ ਉਸ ਤੋਂ ਬਾਅਦ ਫਿਰ ਆਪਾਂ ਉਸ ਦੇ ਬਾਰੇ ਗੱਲ ਕਰਾਂਗੇ ਉਸ ਐਲਬਮ ਦੇ ਬਾਰੇ ਮੇਰੀ ਨੇੜੇ ਹੋ ਕੇ ਸੁਣ ਲੈ ਤੂੰ ਗੱਲ ਵੇ ਰੋਂਦੀ ਸਹੁਰਿਆਂ ਤੋਂ ਆਈ ਹਾਂ ਮੈਂ ਕੱਲ ਵੇ
ਮੇਰੀ ਨੇੜੇ ਹੋ ਕੇ ਸੁਣ ਲੈ ਤੂੰ ਗੱਲ ਵੇ, ਰੋਂਦੀ ਸਹੁਰਿਆਂ ਤੋਂ ਆਈ ਹਾਂ ਮੈਂ ਕੱਲ ਵੇ, ਹਾਲ ਦਿਲ ਦਾ ਸੁਣਾਉਣਾ ਸਾਰਾ ਖੋਲ੍ਹ ਕੇ ਵੇ, ਮੈਂ ਤਾਂ ਮੇਰੇ ਚਿੱਤ ਚੋਰ ਨੂੰ ਜਿਵੇਂ ਤੈਨੂੰ ਬੇ ਮੈਂ ਚਾਹੁੰਦੀ ਡੁੱਬ ਜਾਣਿਆ, ਬੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ ਜਿਵੇਂ ਤੈਨੂੰ ਬੇ ਮੈਂ ਚਾਹੁੰਦੀ ਡੁੱਬ ਜਾਣਿਆ, ਬੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ, ਬੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ। ਕਿਆ ਬਾਤ ਹੈ ਜੀ, ਬਹੁਤ ਵਧੀਆ, ਬਹੁਤ ਸੋਹਣਾ ਗਾਣਾ। ਅਤੇ ਹੁਣ ਆਪਾਂ ਭਾਅ ਜੀ ਗੱਲ ਕਰਦੇ ਹਾਂ, ਜਿਵੇਂ ਗਾਣਾ ਇੰਨਾ ਸੁਪਰ ਉੱਪਰ ਹਿੱਟ ਹੋਇਆ, ਪੂਰੀ ਐਲਬਮ ਹਿੱਟ ਹੋਈ ਇਹ, ਇਹਦੇ ਪਿੱਛੇ ਕੋਈ ਮਤਲਬ ਕਿ ਇੰਸੀਡੈਂਟ ਹੋਇਆ ਇੱਦਾਂ ਦਾ ਜਿਹੜਾ ਤੁਹਾਨੂੰ ਹਮੇਸ਼ਾ ਯਾਦ ਰਹੇ, ਜਾਂ ਕਿੱਦਾਂ ਇਹਨਾਂ ਦੀ ਸਿਲੈਕਸ਼ਨ ਹੋਈ? ਉਦੋਂ ਪਤਾ ਸੀਗਾ ਕਿ ਗਾਣੇ ਇੰਨੇ ਹਿੱਟ ਹੋਣਗੇ? ਨਹੀਂ, ਉਦੋਂ ਐਕਚੁਅਲੀ ਦੋ ਤਿੰਨ ਮੇਰੀ ਟੇਪਾਂ ਪਹਿਲਾਂ ਹਿੱਟ ਹੋ ਗਏ ਸੀਗੇ, ਬਿਜ਼ੀ ਹੁੰਦੇ ਸੀਗੇ, ਅਤੇ ਜਿਹੜੀ ਟੇਪ ਹੋਈ ਹੈ ਹੈ ਨਾ, ਅਤੇ ਉਦੋਂ ਇਹ ਨਹੀਂ ਸੀਗਾ ਪਤਾ ਵੀ ਇੰਨੀ ਹਿੱਟ ਹੋਊਗੀ। ਮੇਰੇ ਯਾਦ ਆ ਵੀ ਬਾਈ ਆਪਣਾ ਮਣੀਜੀਤ ਦੀ ਟੇਪ ਉਹਨਾਂ ਨੇ ਕੀਤੀ ਸੀ, ਆਪਣਾ ਇਸ ਆਪਣਾ ਗੋਇਲ ਸਾਹਿਬ ਨੇ ਜੀ, ਬਹੁਤ ਵੱਡੀ ਟੇਪ ਸੀ ਉਹਨਾਂ ਦੀ ਜੀ, ਅਤੇ ਉਹਦਾ ਵੀਡੀਓ ਸ਼ੂਟ ਕਰ ਆਪਣੇ ਕਰਨ ਗਏ ਹੋਏ ਸੀ। ਅੱਛਾ ਜੀ, ਵੱਡਾ ਵੀਡੀਓ ਸ਼ੂਟ ਕੀਤਾ ਸੀਗਾ ਉਹ, ਜਦੋਂ ਮੈਂ ਸੀਗਾ ਨਾਲ ਉਦੋਂ ਗਿਆ। ਹਾਂਜੀ, ਜਦੋਂ ਐਂਡ 'ਤੇ ਨਾ ਵੀਡੀਓ ਸ਼ੂਟ ਹੋ ਗਿਆ, ਅਤੇ ਮੈਂ ਬਾਈ ਜੀ ਨੂੰ ਕਿਹਾ ਮਾਂ ਬਾਈ ਜੀ ਮੈਂ ਕਰਕੇ ਵੀ ਯਾਰ ਮੇਰਾ ਵੀ ਗਾਣਾ ਕਰ ਲਓ ਸ਼ੂਟ। ਹਾਂਜੀ, ਮਾਹੀ ਚਾਹੁੰਦਾ ਕਿਸੇ ਹੋਰ ਨੂੰ, ਅਤੇ ਆਪਣਾ ਅੱਛਾ ਸ਼ਰਮਾ ਜੀ ਸੀਗੇ ਜਿਹਨੇ ਵੀਡੀਓ ਸ਼ੂਟ ਕੀਤਾ ਸੀ, ਉਹਨਾਂ ਨੇ ਉਹਨਾਂ ਨੂੰ ਕਿਹਾ ਕਹਿੰਦੇ ਵੀ ਯਾਰ ਵੀ ਕਿਵੇਂ ਕਰਾਂਗੇ ਆਪਣਾ, ਵੀ ਕੁੜੀ ਤਾਂ ਹੀ ਨਹੀਂ ਹੈ ਨਾ ਆਪਣੇ, ਨਾ ਹੀ ਸਮਾਨ ਆਉਣਾ ਆਪਣੇ ਕੋਲ ਜੀ। ਟਾਈਮ ਸੀਗਾ ਆਪਣਾ ਘੰਟਾ ਕੁ ਟਾਈਮ ਸੀਗਾ ਉਦੋਂ ਬੱਚਿਆ, ਉਹ ਜਿਹੜੀ ਕੁੜੀ ਮੇਨ ਗਾਣੇ ਆਈ ਸੀਗੀ ਉਹਦੀ ਭੈਣ ਛੋਟੀ ਨਾਲ ਆਈ ਸੀ। ਅੱਛਾ ਜੀ, ਉਹ ਮੈਂ ਕਿਹਾ ਬਾਈ ਜੀ ਮੈਂ ਕੋਈ ਗੱਲ ਨਹੀਂ ਵੀ ਆਪਣੇ ਕੋਲ ਆਪਣਾ ਘੰਟਾ ਕੁ ਹੈਗਾ ਵੀ ਕੁੜੀ ਹੈਗੀ ਹੈ ਮੇਰੇ ਲੈ ਲਓ ਨਾਲ ਜੀ। ਉਹ ਸਿੰਪਲ ਬਾਈ ਸੀ, ਬਸ ਸਾਨੂੰ ਆਪਣਾ ਖੜ੍ਹੇ ਕਰ ਲਿਆ ਉਹਨਾਂ ਨੇ, ਅਤੇ ਉਹ ਗੀਤ ਸ਼ੂਟ ਕੀਤਾ ਉਹਨਾਂ ਨੇ ਘੰਟੇ 'ਚ, ਗੀਤ ਸ਼ੂਟ ਹੋ ਗਿਆ। ਉਹ ਕੀ ਹੋਇਆ ਉਦੋਂ ਮਤਲਬ ਕਿ ਮਣੀ ਬਾਈ ਦੀ ਟੇਪ 'ਤੇ ਬਹੁਤ ਪੈਸਾ ਲਾਇਆ ਸੀ ਉਹਨਾਂ ਨੇ। ਅੱਛਾ, ਬਹੁਤ ਮਤਲਬ ਵੱਡਾ ਕੰਮ ਕੀਤਾ ਸੀ ਉਦੋਂ, ਟੇਪ ਇੰਨੀ ਸੇਲ ਨਹੀਂ ਹੋਈ, ਉਹ ਮੇਰੀ ਟੇਪ ਵਿਚਾਰੀ ਘੰਟੇ ਸ਼ੂਟ ਕੀਤਾ ਸੀ, ਇਹ ਜਦੋਂ ਗਾਣਾ ਆ ਗਿਆ ਉੱਥੋਂ ਬੜਾ ਫਿੱਟ ਹੋ ਗਿਆ। ਮਤਲਬ ਪਤਾ ਨਹੀਂ ਬਾਬੇ ਨੂੰ ਪਤਾ ਨਹੀਂ ਕਦੋਂ ਕੀ ਬਾਤ ਹੈ ਨਾ, ਇਹ ਟੇਪ ਤਾਂ ਮਤਲਬ ਕਿ ਇੰਨਾ ਹੋਈ ਮੇਰਾ ਇੱਕ ਸਾਲ ਮਤਲਬ ਵੀ ਆਪਣਾ ਮਾਰੇ ਨਹੀਂ ਪੂਰਾ, 98 ਦੀ ਸਭ ਤੋਂ ਵੱਡੀ ਟੇਪ ਵਿਕੀ ਸੀ ਪੰਜਾਬ 'ਚ। ਕੀ ਬਾਤ ਹੈ ਜੀ, ਮਤਲਬ 35-40 ਲੱਖ ਟੇਪ ਸੇਲ ਹੋਈ ਹੋਣੀ ਹੈ, 35-40 ਲੱਖ ਟੇਪ, 35-40 ਲੱਖ ਭਾਅ ਜੀ ਟੇਪ ਹੈ ਨਾ। ਅੱਜ ਕੱਲ੍ਹ ਤਾਂ 35-40 ਲੱਖ ਜੇ ਵਿਊ ਹੋ ਜੇ ਬੰਦਾ ਕਹਿ ਦਿੰਦਾ ਕਿ ਲੋ ਬਹੁਤ ਨਹੀਂ ਬਹੁਤ ਠੀਕ, ਕਿੱਥੇ ਮਤਲਬ ਕਿ ਸਿੰਗਰਾਂ ਦੀ ਨਾ, ਮਤਲਬ ਉਹ ਨਾ ਹਰ ਥਾਂ ਦੇ ਹਰ ਪਾਸੇ ਦੇ ਹੈ ਨਾ ਟੇਪ, ਬਹੁਤ ਆਪਣਾ ਬਾਬੇ ਦੀ ਮਿਹਰ ਨੇ। ਹਾਂ, ਜਿਹੜਾ ਅੱਜ ਕੱਲ੍ਹ ਤਾਂ ਵਿਊ ਦੇ ਉੱਪਰ ਗੇਮ ਖੜੀ ਹੈ ਨਾ, ਇਹ ਲੋਕਾਂ ਤਾਂ ਹੀ ਜ਼ਹਿਨ ਦੇ ਵਿੱਚ ਭਾਅ ਜੀ ਗਾਣੇ ਵੀ ਸਾਰੇ ਵਸੇ ਹੋਏ ਹੈ ਨਾ, ਇਹ ਲੋਕਾਂ ਨੇ ਸਾਰੇ ਬਹੁਤ ਜ਼ਿਆਦਾ ਸੁਣੇ ਹੋਏ, ਜਿੰਨੇ ਟੁਕੜੇ ਹੋਣੇ ਦਿਲ ਦੇ ਨੇ, ਜਿਹੜੇ ਲੱਗਦਾ ਜਿੰਨੇ ਵੀ ਸਾਰੇ ਆਸ਼ਕ ਨੇ ਇਹਨੇ ਆ ਟੁਕੜੇ ਦੀ ਤੇਰਾ ਨਾਂ ਹੋਣਾ, ਸਾਰਿਆਂ ਦੇ ਮਤਲਬ ਕਿ ਫੇਵਰੇਟ ਗਾਣਾ, ਈਵਨ ਕਿ ਮੇਰਾ ਆਪਦਾ ਫੇਵਰੇਟ ਗਾਣਾ, ਅਤੇ ਉਹਦੇ ਬਾਰੇ ਭਾਅ ਜੀ ਆਪਾਂ ਥੋੜ੍ਹੀ ਜਿਹੀ ਗੱਲਾਂ ਸ਼ੇਅਰ ਕਰਾਂਗੇ ਹੈ ਨਾ ਜੀ, ਕਿਉਂਕਿ ਉਹ ਮੈਨੂੰ ਆਪ ਪਰਸਨਲੀ ਵੀ ਗਾਣਾ ਬਹੁਤ ਵਧੀਆ ਲੱਗਦਾ ਜੀ ਉਹ ਗਾਣਾ, ਅਤੇ ਇੱਦਾਂ ਦਾ ਗਾਣਾ ਸਿਲੈਕਟ ਕਰਨ ਦੇ ਪਿੱਛੇ ਮੋਟਿਵ ਕਦੇ ਕੁੜੀ ਕਾੜੀ ਨਾਲ ਕੋਈ ਇੱਦਾਂ ਇੰਸੀਡੈਂਟ ਤਾਂ ਨਹੀਂ ਹੋਇਆ ਵੈਸੇ ਕਦੇ ਲਾਈਫ ਦੇ ਵਿੱਚ? ਨਹੀਂ, ਇੱਦਾਂ ਦੀ ਗੱਲ ਨਹੀਂ ਸੀ, ਉਹ ਤਾਂ ਗਾਣਾ ਮੈਂ ਦੱਸਦਾ ਕਿੱਦਾਂ ਹੋਇਆ ਸੀਗਾ। ਅਸੀਂ ਖੜਾ ਗੂੰਜ ਸਾਡੀ ਟੇਪ ਆਈ ਸੀ ਹੈ ਨਾ ਮਲਟੀ, ਮੈਂ ਸੀਗਾ ਉਹ 'ਚ, ਧਰਮਪ੍ਰੀਤ ਮੈਡਮ ਬਰਾੜ ਅਤੇ ਬੀਨਾ ਸਾਗਰ ਜੀ ਜੀ, ਗੋਇਲ ਕੰਪਨੀ ਦੇ ਸਾਰੇ ਕਲਾਕਾਰਾਂ ਦੀ ਇਕੱਠੀ ਮੈਂ ਮਿਕਸ ਟੇਪ ਕੀਤੀ ਸੀ ਜੀ। ਖੜਾ ਗੂੰਜ ਦੀ ਅਸੀਂ ਕਾਲਕਾ ਨਾ ਬਾਈ ਹਾਕਮ ਬਖਤਰੀ ਵਾਲਾ ਕੋਠੀ ਉਹਨਾਂ ਦੀ, ਹਾਂਜੀ, ਉੱਥੇ ਅਸੀਂ ਮਤਲਬ ਕਿ ਖੜਾ ਗੂੰਜ ਦੀ ਤਿਆਰੀ ਕਰ ਰਹੇ ਸੀ ਜੀ। ਉਹ ਰਾਤ ਨੂੰ ਬੈਠੇ ਬੈਠੇ ਨਾ ਬਾਈ ਜੀ ਮੈਨੂੰ ਕਹਿੰਦੇ ਕਹਿੰਦੇ ਮੇਰੇ ਗੀਤ ਯਾਰ ਬੜੇ ਵੀ ਇੱਦਾਂ ਦੇਖ ਇੱਦਾਂ ਦਾ ਲਿਖੇ ਨੇ, ਅਤੇ ਉਹ ਇੱਕ ਨਾ ਹੁਣੇ ਧਰਮਪ੍ਰੀਤ ਨੇ ਗਾਣਾ ਗਾਇਆ ਸੀ ਜੀ, ਗਊ ਮਾਰੀ ਨਾ ਪਾਪ ਲੱਗੂ ਇੱਕ ਆਸ਼ਕ ਦਾ ਦਿਲ ਤੋੜੇ ਦਾ, ਉਹ 'ਚ ਅੰਦਰ ਦੀ ਲੈਣ ਸੀ ਇਹ ਜੀ, ਜਿਹਨੇ ਟੁਕੜੇ ਹੋਣੇ ਦਿਲ ਲੈਣ ਲੈਣਾ ਜਿਹੜੀ, ਉਹ ਜਦੋਂ ਮੈਨੂੰ ਬਾਈ ਨੇ ਗਾਣਾ ਸੁਣਾਇਆ ਆਹ ਲੈਣ ਮੈਂ ਨਾ ਲਿਖ ਲਈ ਪੈਨ ਲਓ। ਅੱਛਾ ਜੀ, ਉਹ ਮੇਰੀ ਆਦਤ ਸਵੇਰੇ ਮੈਂ 6 ਵਜੇ ਆਪਣਾ ਉੱਠਿਆ, ਮੈਂ ਸੈਰ ਜੀ ਕਰਨ ਚਲਾ ਗਿਆ, ਅਤੇ ਉਹ ਬਾਕਮੈਨ ਸੀ ਮੇਰੇ ਕੋਲ, ਮੈਂ ਪੂਰੀ ਭਰ ਲਈ ਗਾ ਕੇ ਨਾ, ਮੈਂ ਭਰ ਲਿਆ ਗਾਣਾ ਉਹਦੇ 'ਚ। ਹਾਂਜੀ, ਉਹ ਆ ਕੇ ਮੈਂ ਬਾਈ ਨੂੰ ਮੈਂ ਵੈਸੇ ਆਪਣਾ ਗੁਣਗਣਾ ਲਿਆ ਗਾਣਾ, ਜਿੰਨੇ ਟੁਕੜੇ ਹੋਣੇ ਦਿਲ ਦੇ ਨੀ ਹਰ ਟੁਕੜੇ 'ਤੇ ਤੇਰਾ ਨਾਂ ਹੋਣਾ ਕਰਕੇ, ਮੈਂ ਉਹਦੇ ਅੰਤਰਾ ਸਾਰੇ ਸੈਟਿੰਗ ਜੀ ਕਰਕੇ, ਅਤੇ ਮੈਂ ਬਾਈ ਨੂੰ ਆ ਕੇ ਕਿਹਾ ਉੱਠੇ ਮਹਾਂ ਬਾਈ ਜੀ ਵੀ ਆਹ ਗਾਣਾ ਦੇਖੋ ਕਿੱਦਾਂ ਬਣਿਆ। ਪਹਿਲੀ ਵਾਰ ਲਿਖਿਆ ਸੀ ਗਾਣਾ ਜਾਂ ਪਹਿਲਾਂ ਲਿਖਿਆ? ਮੈਂ ਨਹੀਂ ਸੀਗਾ, ਉਹ ਲਿਖਿਆ ਤਾਂ ਬਾਈ ਦੇ ਸੀਗਾ, ਲੈਣ ਉਹਨਾਂ ਸੀ ਲਾਈਨ, ਉਹਨਾਂ ਉਹ ਲੈਣ ਮੇਰੇ ਮਤਲਬ ਕਿ ਮੈਨੂੰ ਵਧੀਆ ਲੱਗੀ। ਹਾਂਜੀ, ਵੀ ਇਸ ਲਾਈਨ 'ਤੇ ਗਾਣਾ ਹੋਣਾ ਚਾਹੀਦਾ ਜੀ ਜੀ। ਉਹ ਆ ਕੇ ਬੈਠੇ ਤੁਸੀਂ, ਅਤੇ ਮੈਨੂੰ ਕਹਿੰਦੇ ਵੀ ਗੱਲ ਬਹੁਤ ਵਧੀਆ ਬਣ ਗਈ ਨਾ, ਅਤੇ ਮੈਨੂੰ ਕਹਿੰਦੇ ਵੀ ਆਪਣਾ ਖੜਾ ਜਿਹੜੀ ਗੂੰਜ ਦੀ ਗੂੰਜ 'ਚ ਪਾ ਲਈਏ ਗਾਣਾ ਹੈ, ਮੈਂ ਬਾਈ ਜੀ ਖੜਾ ਗੂੰਜ ਨਾ ਪਾਇਓ, ਮੇਰੇ ਵਾਸਤੇ ਰੱਖ ਲਓ ਗਾਣਾ। ਹਾਂਜੀ, ਜੋ ਮੇਰੀ ਟੇਪ ਆਊਗੀ ਅਗਲੀ ਉਹਦੇ 'ਚ ਪਾਵਾਂ ਗਾਣਾ ਆਪਾਂ, ਉਹ ਇਹਦਾ ਗਾਣਾ ਹੋਇਆ ਵਾਸਤੇ ਰੈਡੀ, ਉਹ ਗਾਣਾ ਸੁਪਰ ਵੀ ਇੰਨਾ ਹੋ ਗਿਆ ਬਾਅਦ 'ਚ। ਹੁਣ ਉਸ ਗਾਣੇ ਦੀਆਂ ਦੋ ਲਾਈਨਾਂ ਹੋ ਜਾਣੀ, ਤੂੰ ਮੇਰੀ ਕਿਉਂ ਹੋ ਸਕਦੀ ਨੀ ਦੱਸ ਤੇਰੀ ਕੀ ਮਜਬੂਰੀ ਏ,
ਮੈਂ ਤੇਰੇ ਬਿਨ ਜੀ ਸਕਦਾ ਨੀ, ਤੈਨੂੰ ਦੱਸਣਾ ਬਹੁਤ ਜ਼ਰੂਰੀ ਏ, ਜੇ ਛੱਡ ਕੇ ਤੁਰ ਗਈ ਬੇਦਰ ਦੇ, ਤੇਰੇ ਮਗਰੋਂ ਅਸੀਂ ਫਨਾ ਹੋਣਾ, ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ, ਜਿੰਨੇ ਟੁਕੜੇ ਹੋਣੇ ਦਿਲ ਦੇ ਨੀ, ਹਰ ਟੁਕੜੇ ਤੇ ਤੇਰਾ ਨਾਂ ਹੋਣਾ, ਹਰ ਟੁਕੜੇ ਤੇ ਤੇਰਾ ਨਾਂ ਹੋਣਾ। ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਬਹੁਤ ਵਧੀਆ। ਅੱਜ ਵੈਸੇ ਜਦੋਂ ਤੁਹਾਡੇ ਆਉਣ ਤੋਂ ਪਹਿਲਾਂ ਹੈ ਨਾ, ਇਹ ਗਾਣਾ ਦੇਖਦੇ ਸੀ, ਪੁਰਾਣੀਆਂ ਯਾਦਾਂ ਤਾਜ਼ੀਆਂ ਕਰਦੇ ਸੀਗੇ, ਅਤੇ ਕੁਦਰਤੀ ਅੱਜ ਦੇਖ ਲਓ ਕਿੱਡਾ ਵਧੀਆ ਹੋਇਆ ਹੈ ਨਾ, ਅਤੇ ਪੂਰੀ ਟੀਮ ਵੀ ਇਕੱਠੀ ਹੋਈ ਇਸ ਗਾਣੇ ਵਾਲੀ, ਗਾਣੇ ਦੇ ਸਪੈਸ਼ਲੀ ਮਾਡਲ ਜਿਹੜੇ ਹੈ ਨਾ। ਮੈਨੂੰ ਬੜਾ ਵਧੀਆ ਲੱਗਿਆ ਜਦੋਂ ਉਹਨਾਂ ਨੇ ਆ ਕੇ ਕਿਹਾ ਨਾ ਮੈਨੂੰ, ਕਹਿੰਦੇ ਵੀ 20-25 ਸਾਲ ਪਿੱਛੇ ਜਾਓ। ਹਾਂਜੀ, ਮੇਰੇ ਕੋਲ ਛੂਟ ਦਾ ਨਾ ਉਸ ਜਿਹੜਾ ਸੀਨ ਸੀ ਉਹ ਜਾਇਆ ਯਾਦ ਆ ਗਿਆ, ਉਹ ਜਦੋਂ ਕੁੜੀ ਨਾਲ ਬਹਿੰਦੇ ਆ ਉਹ, ਹਾਂਜੀ, ਕੌਫੀ ਪੀਂਦੇ ਆ, ਹਾਂਜੀ, ਸਾਰਾ ਸਾਰਾ ਸੀਨ ਯਾਦ ਆ ਗਿਆ। ਮੈਂ ਕਿਹਾ ਬੰਦਾ ਉਹ ਆ ਜਿਹੜੇ ਜਿਹਨੇ ਜਿਹਨੇ ਮੇਰੇ ਮੇਰੇ ਕੁੱਟ ਪਵਾਈ ਸੀ ਗਾਣੇ 'ਚ। ਕਿਆ ਬਾਤ ਹੈ ਭਾਈ, ਅਤੇ ਨਾਲ ਕੈਮਰਾਮੈਨ ਜਿਹੜੇ ਗਾਣੇ ਦੇ ਹੈ ਨਾ, ਸਾਰੀ ਮਤਲਬ ਕਿ ਟੀਮ ਵਧੀਆ ਇਕੱਠੀ ਹੋਈ ਅਤੇ ਬਹੁਤ ਵਧੀਆ ਲੱਗਿਆ। ਕੈਮਰਾਮੈਨ ਸਾਡੇ ਵੱਡੇ ਬਾਈ ਜੱਸੀ ਭਾਅ ਜੀ, ਇਹਨਾਂ ਨੇ ਮੇਰੇ ਬੜੇ ਗਾਣੇ ਸ਼ੂਟ ਕੀਤੇ, ਬੜਾ ਪਿਆਰ ਮਿਲਿਆ, ਸਾਥ ਮਿਲਿਆ। ਮਤਲਬ ਕਿ ਉਦੋਂ ਇਹ ਨਹੀਂ ਸੀਗਾ ਵੀ ਯਾਰ ਕੰਮ ਕਰਨਾ ਹੈ, ਵੀ ਇੱਕ ਪੈਸਿਆਂ ਦੀ ਗੱਲ ਨਹੀਂ ਹੁੰਦੀ ਸੀ ਜੀ, ਇੱਕ ਪਿਆਰ ਹੁੰਦਾ ਸੀ ਜੀ ਵੀ ਕਿੱਥੇ ਆਉਣਾ, ਕੋਈ ਗੱਲ ਨਹੀਂ ਯਾਰ। ਹੁਣ ਮੇਰੇ ਬੜੇ ਗਾਣੇ ਇੱਕ ਮਾੜਾ ਜਿਹਾ ਆਪਣਾ ਫੋਨ ਕਰਦੇ ਅਤੇ ਭਾਅ ਜੀ ਨੇ ਉਹਦੀ ਮਤਲਬ ਕਿ ਆਉਣਾ। ਕਿਆ ਬਾਤ ਹੈ ਭਾਈ, ਅਤੇ ਬਾਈ ਆਪਾਂ ਜੇ ਗੱਲ ਕਰੀਏ ਤੁਹਾਡੇ, ਜਿਵੇਂ ਅਖਾੜਿਆਂ ਦੀ ਗੱਲ ਕਰਦੇ ਹਾਂ ਹੈ ਨਾ, ਅੱਜ ਕੱਲ੍ਹ ਤਾਂ ਸਿੰਗਰ ਦਾ ਇੱਕ ਗਾਣਾ ਚੱਲ ਜੇ ਤਾਂ ਉਹ ਰੇਟ ਬਹੁਤ ਹਾਈ ਹੋ ਜਾਂਦੇ ਹੈ ਨਾ, ਅਤੇ ਉਦੋਂ ਮਤਲਬ ਕਿ ਕਿੰਨਾ ਕੁ ਚਾਰਜ ਕਰਦੇ ਹੁੰਦੇ ਸੀਗੇ ਕਿ ਪਹਿਲਾ ਅਖਾੜਾ ਜੇ ਆਪਾਂ ਛੋਟੇ ਵੀਰ, ਮੈਂ ਤਾਂ ਪਹਿਲੇ ਮੇਰਾ ਸੀਨ ਇਹ ਹੈ, ਪੰਜਾਬ ਹਰਿਆਣਾ ਰਾਜਸਥਾਨ ਯੂਪੀ ਜੀ ਬਾਹਰ ਵੀ ਸ਼ੋਅ ਲਾਏ ਨੇ ਜੀ, ਅਤੇ ਪੈਸਿਆਂ ਪੁਸਿਆਂ ਵਾਲਾ ਸੀਨ ਬੜਾ ਹੈ ਨਹੀਂ ਸੀਗਾ। ਮਤਲਬ ਜਿਵੇਂ ਜੇ ਸਾਡਾ ਆਪਸ ਹੁੰਦਾ ਸੀਗਾ ਉੱਥੇ, ਜੇ ਕੋਈ ਖੜਾ ਬੁੱਕ ਹੋ ਗਿਆ, ਜਿਵੇਂ 80,000 'ਚ ਬੁੱਕ ਹੋ ਗਿਆ ਜਾਂ ਵੱਧ ਬੁੱਕ ਹੋ ਗਿਆ, ਜੋ ਖੜਾ ਅਸੀਂ ਲਾਉਣ ਜਾਣਾ ਤਾਂ ਉੱਥੇ ਪੈਸੇ ਕਹਿੰਦੇ ਵੀ ਯਾਰ 5,000 ਰੁਪਏ ਘੱਟ ਦੇਵਾਂਗੇ, ਕਿਤੇ ਕੋਈ ਗੱਲ ਨਹੀਂ ਯਾਰ। ਮਤਲਬ ਮੈਂ ਆਪਦੇ ਮੂੰਹ ਨਾਲ ਕਿਸੇ ਨੂੰ ਅਜੇ ਤੱਕ ਇਹ ਨਹੀਂ ਕਿਹਾ ਵੀ ਮੈਂ ਇੰਨੇ ਪੈਸੇ ਮੈਨੂੰ ਦਿਓ ਜੀ, ਮੈਨੂੰ ਫੋਨ ਵੀ ਆਣਾ ਕਿਹਾ ਤਾਂ ਮੈਂ ਕਿਹਾ ਕੋਈ ਗੱਲ ਨਹੀਂ ਯਾਰ, ਦੇਖ ਲਵਾਂਗੇ ਨਾ ਜੀ, ਕਰ ਲਵਾਂਗੇ। ਅਤੇ ਇਹ ਤਾਂ ਗੱਲ ਹੋ ਗਈ ਭਾਅ ਜੀ ਇੰਡੀਆ ਦੇ ਸ਼ੋਅਜ਼ ਦੀ ਹੈ ਨਾ, ਅਤੇ ਪਹਿਲੀ ਵਾਰ ਬਾਹਰ ਕਿਹੜਾ ਸ਼ੋਅ ਔਰ ਕਿਹੜੀ ਕੰਟਰੀ 'ਚ ਲਗਾਉਣ ਗਏ ਸੀ? ਬਾਹਰ ਮੈਂ ਗਿਆ ਸੀ ਵੀਰ, ਫਰਾਂਸ ਗਿਆ ਸੀ 99 'ਚ। ਫਰਾਂਸ ਮੈਂ ਸੀ, ਲਾਡੀ ਬਾਈ ਮੇਰੇ ਵੀਰ ਨੇ ਆਪਣਾ ਮਲਾਪ ਚਮਕ ਉਹ ਨਾਲ ਸੀ ਮੇਰੇ, ਸਾਡੇ ਇੱਕੋ ਸ਼ੋਅ ਸੀ ਉੱਥੇ। ਅੱਛਾ ਜੀ, ਥੋੜ੍ਹੇ ਜਿਹੇ ਬੰਦੇ ਸੀਗੇ 200, ਅਤੇ ਬੜਾ ਵਧੀਆ ਸੀ ਰਿਹਾ ਜੀ। ਹੁਣ ਤਾਂ ਖੈਰ ਪੰਜਾਬੀ ਮਤਲਬ ਕਿ ਦੁਨੀਆਂ ਦੇ ਕੋਨੇ ਕੋਨੇ ਦੇ ਵਿੱਚ ਹੋ ਗਏ ਨਾ, ਉਹ ਤੋਂ ਬਾਅਦ ਬੜੇ 90-2000 'ਚ ਵੈਨਕੂਵਰ ਸਰੀ ਕਨੇਡਾ USA UK 'ਚ ਬੜੇ, ਫਿਰ ਤਾਂ ਲਗਾਤਾਰ ਜਾਰੀ ਰਿਹਾ ਜੀ। ਭਾਅ ਜੀ ਹੁਣ ਆਪਾਂ ਗੱਲ ਕਰਦੇ ਹਾਂ ਕਿ ਤੁਹਾਡੀ ਐਲਬਮ ਆਈ ਸੀ ਹੋਕਾ ਹੈ ਨਾ, ਜਿਹਦੇ ਨਾਲ ਤੁਸੀਂ ਸਾਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਇੱਕ ਸੇਧ ਵਾਲੇ ਮੈਸੇਜ ਦੀ ਹੈ ਨਾ ਐਲਬਮ ਕੀਤੀ ਸੀਗੀ, ਉਹ ਐਲਬਮ ਕਰਨ ਦਾ ਕਾਰਨ ਕੀ ਸੀਗਾ ਜੇ ਆਪਾਂ ਮਤਲਬ ਕਿ ਪੁੱਛਿਆ? ਕਿਉਂਕਿ ਅਗਰ ਹਰ ਇੱਕ ਆਰਟਿਸਟ ਜਦੋਂ ਕੰਮ ਕਰਦਾ ਹੈ ਨਾ, ਉਦੋਂ ਸੋਚਦਾ ਕਿ ਕਮਰਸ਼ੀਅਲੀ ਮੈਂ ਕੁਛ ਦੇਖਾਂ ਹੈ ਨਾ, ਕਿ ਉਹਨੂੰ ਹੁੰਦਾ ਕਿ ਮੇਰਾ ਮਤਲਬ ਕਿ ਘਰ ਚੱਲਣਾ ਚਾਹੀਦਾ ਜਿਹੜੀ ਚੀਜ਼ ਦੇ ਨਾਲ, ਹੈ ਨਾ, ਉਹ ਚੀਜ਼ਾਂ ਜ਼ਿਆਦਾ ਕਾਊਂਟ ਕਰਦਾ। ਪਰ ਤੁਸੀਂ ਮਤਲਬ ਕਿ ਉਸ ਮਾਹੌਲ ਦੇ ਵਿੱਚ ਜਾ ਕੇ ਕਿਹਾ ਜਿਹਾ ਮਤਲਬ ਕਿ ਐਲਬਮ ਕਰਨ ਦਾ ਕੀਤਾ? ਚਲੋ ਆਪਣੇ ਵੈਸੇ ਤਾਂ ਹਰ ਟੇਪ 'ਚ ਇੱਕ ਅੱਧਾ ਗਾਣਾ ਇੱਦਾਂ ਦਾ ਸੀਗਾ ਹੁੰਦਾ ਸੀਗਾ। ਹਾਂਜੀ, ਜਿਵੇਂ ਵੱਡੀ ਭਾਬੀ ਮਾਂ ਵਰਗੀ ਐਲਬਮ ਦੇ ਵਿੱਚ ਭਾਅ ਜੀ ਗਾਣਾ ਇੱਕ ਚੱਲ ਜਾਂਦਾ ਹੈ ਨਾ, ਪੂਰੀ ਐਲਬਮ ਜਦੋਂ ਆਪਾਂ ਉੱਧਰ ਨੂੰ ਸੋਚ ਲਈਏ ਤਾਂ ਉਦੋਂ ਜਦੋਂ ਮਾਹੌਲ ਬਣਿਆ ਨਾ, ਉਦੋਂ ਅਸੀਂ ਦੌਰ ਇੱਦਾਂ ਸੀਗਾ ਵੀ ਬਹੁਤ ਗੀਤ ਇੱਦਾਂ ਦੇ ਸੀ ਵੀ ਸਹਾਰਾ ਲੈ ਕੇ ਕੀਤਾ ਵੀ ਆਹ ਵੀ ਆਈਡੀਆ ਲੈ ਲਓ ਯਾਰ, ਕੋਈ ਵੀ ਕੁਛ ਗਾ ਦਿਓ। ਹਾਂਜੀ ਹਾਂਜੀ, ਫਿਰ ਵੀ ਗਾਣਾ ਕੋਈ ਆਪਣਾ ਵਿਕ ਨਹੀਂ ਰਿਹਾ ਸੀ, ਉਹ ਮੈਂ ਸੋਚਿਆ ਮੈਂ ਯਾਰ ਇੰਨਾ ਦੌਰ ਉਦੋਂ ਗਾਇਕੀ ਤਾਂ ਬਹੁਤ ਮਾੜਾ ਸੀ, ਮੈਂ ਕੋਈ ਨਾ ਇੱਦਾਂ ਕਰਦੇ ਮੈਂ ਵਧੀਆ ਟੇਪ ਕਰਦੇ, ਕੋਈ ਨਾ ਚੰਗੀ ਤਾਂ ਕਰੀਏ, ਵੇਕੇ ਨਾ ਵੇਕੇ ਉਹ ਵੱਖਰੀ ਗੱਲ ਹੈ, ਬਿਲਕੁਲ ਵੀ ਉਹਦੇ ਮਨ ਦੀ ਥੋੜ੍ਹੀ ਦਿਲ ਦੀ ਖੁਸ਼ੀ ਜਿਹੜੀ ਸਕੂਨ ਵਾਸਤੇ। ਹਾਂ, ਫਿਰ ਅਸੀਂ ਤਾਂ ਫਿਰ ਅਸੀਂ ਟੇਪ ਬਣਾਈ, ਮੇਰਾ ਛੋਟਾ ਵੀਰ ਹੈ ਬਹੁਤ ਅੱਛਾ ਗੀਤਕਾਰ ਹੈ ਦਵਿੰਦਰ ਰਾਜ, ਉਹ ਮੇਰੇ ਨਾਲ ਸੀਗਾ, ਫਿਰ ਚੰਗੇ ਚੰਗੇ ਸ਼ਹਿਰਾਂ ਦੇ ਗੀਤ ਲੈ ਕੇ ਟੇਪ ਬਣਾਈ ਉਹ ਜੀ, ਠੀਕ ਹੈ ਜੀ। ਉਹ ਸੀਡੀ ਜੋ ਤਿਆਰ ਹੋ ਗਈ, ਫਿਰ ਵੀ ਅਸੀਂ ਆਪਣਾ ਉਸ ਤੋਂ ਬਾਅਦ ਦੋ ਤਿੰਨ ਆਪਣੀ ਕੰਪਨੀ ਕੋਲ ਗਏ ਜੀ, ਉਹ ਕਹਿੰਦੇ ਨਹੀਂ ਵੀ ਇਹ ਨਹੀਂ। ਅੱਛਾ, ਹਾਂ, ਅਤੇ ਫਿਰ ਅਸੀਂ ਆਪਦੀ ਕੰਪਨੀ ਬਣਾਈ ਉਦੋਂ ਵੀ, ਅਤੇ ਉਦੋਂ ਫਿਰ ਉਹ ਅਸੀਂ ਆਪ ਕੰਪਨੀ ਬਣਾ ਕੇ ਅਤੇ ਆਪ ਹੀ ਫਿਰ ਸੀਡੀਆਂ ਬਣਾਈਆਂ ਉਹਦੀਆਂ। ਹਾਂਜੀ, ਫਿਰ ਸੀਡੀਆਂ ਬਣਾ ਕੇ ਅਸੀਂ ਫਿਰ ਵੈਸੇ ਹੀ ਆਪਣਾ ਵੰਡੀਆਂ, ਹੈ ਨਾ, ਉਹ ਟੇਪ ਵਧੀਆ ਸੀਗੀ ਉਹ, ਲੋਕਾਂ ਸੁਣਨਾ ਸੁਣਨਾ ਲੋਕ ਵੱਧ ਤੋਂ ਵੱਧ, ਉਹਦਾ ਫਾਇਦਾ ਇਹ ਹੋਇਆ ਵੀ ਉਹਦਾ ਜਿਹੜਾ ਮੀਡੀਆ ਹੈ ਨਾ, ਜਿਵੇਂ ਮੈਂ ਹੁਣ ਉੱਥੇ ਬਾਹਰ ਨਿਊਜ਼ੀਲੈਂਡ ਰਹਿੰਦਾ, ਨਿਊਜ਼ੀਲੈਂਡ ਦੇ ਮੀਡੀਆ ਨੇ ਮਤਲਬ ਕਿ ਵਧੀਆ ਮੈਨੂੰ ਆਪਣਾ ਐਪਰੀਸ਼ੀਏਟ ਕੀਤਾ, ਹੌਸਲਾ ਹੌਸਲਾ ਦਿੱਤਾ ਉਹਨਾਂ ਨੇ, ਅਤੇ ਬੜੇ ਮੇਰੇ ਗਾਣੇ ਵਜਾਏ ਉਹਨਾਂ ਨੇ ਬਾਹਰ ਵੀ ਸਾਰੇ ਕਿਤੇ ਜੀ, ਅਤੇ ਵਧੀਆ ਹੌਸਲਾ ਮਿਲਿਆ। ਚਲੋ
ਮਤਲਬ ਕਿ ਉਹਨਾਂ ਜਿਵੇਂ ਆਪਾਂ ਕਹਿ ਲਈ ਇੱਕ ਕਮਰਸ਼ੀਅਲ ਹਰ ਉਹਦੇ ਨਾਲ ਫਾਇਦਾ ਲੱਖ ਡੇਢ ਲੱਖ ਸੀ ਆਪਣੇ ਪੱਲਿਓ ਲਾਇਆ ਸੀ ਅੱਛਾ ਆਊਟਪੁੱਟ ਕੋਈ ਨਹੀਂ ਮਿਲੀ ਉਹਦੀ ਬਸ ਆਪਣਾ ਸ਼ਾਬਾਸ਼ ਮਿਲ ਗਈ ਵੀ ਵਧੀਆ ਉਸ ਗਾਣੇ ਗਾਏ ਜੀ ਹਾਂਜੀ ਹਾਂ ਬਿਲਕੁਲ ਅਤੇ ਉਸ ਐਲਬਮ ਦੇ ਵਿੱਚੋਂ ਜਿਹੜਾ ਕੋਈ ਤੁਹਾਡਾ ਫੇਵਰੇਟ ਇੱਕ ਗਾਣਾ ਹੈਗਾ ਉਹਦੀਆਂ ਦੋ ਲਾਈਨਾਂ ਹੋ ਜਾਣੀ ਪਹਿਲਾਂ ਜ਼ਾਲਮ ਕਹਿਣ ਬਲਾਵਾਂ ਹੁੰਦੀਆਂ ਜ਼ਾਲਮ ਕਹਿਣ ਬਲਾਵਾਂ ਹੁੰਦੀਆਂ ਕੁੜੀਆਂ ਤਾਂ ਕਵਿਤਾਵਾਂ ਹੁੰਦੀਆਂ ਕੁੜੀਆਂ ਤਾਂ ਕਵਿਤਾਵਾਂ ਹੁੰਦੀਆਂ ਕਰਜ਼ੇ ਨਾ ਦੇ ਕੌਣ ਉਤਾਰੇ ਕਰਜ਼ੇ ਨਾ ਦੇ ਕੌਣ ਉਤਾਰੇ ਰੱਬ ਤੋਂ ਵੱਡੀਆਂ ਮਾਵਾਂ ਹੁੰਦੀਆਂ ਕੁੜੀਆਂ ਤਾਂ ਕਵਿਤਾਵਾਂ ਹੁੰਦੀਆਂ ਕੁੜੀਆਂ ਤਾਂ ਕਵਿਤਾਵਾਂ ਹੁੰਦੀਆਂ ਕੀ ਬਾਤ ਹੈ ਜੀ ਬਹੁਤ ਵਧੀਆ ਬਹੁਤ ਸੋਹਣਾ ਗਾਣਾ ਇੱਕ ਸੇਧ ਦੇਣ ਵਾਲਾ ਹੈ ਨਾ ਵੈਸੇ ਇੱਕ ਵੈਸੇ ਗੱਲ ਸੋਚਣ ਵਾਲੀ ਵੀ ਹੈਗੀ ਹੈ ਜਦੋਂ ਆਪਾਂ ਕੋਈ ਵਧੀਆ ਚੀਜ਼ ਕਰਦੇ ਹਾਂ ਨਾ ਤਕਰੀਬਨ ਸਾਰੇ ਆਰਟਿਸਟਾਂ ਦੀ ਸ਼ਿਕਾਇਤ ਹੁੰਦੀ ਹੈ ਜਦੋਂ ਕੋਈ ਬੰਦਾ ਵਧੀਆ ਚੀਜ਼ ਕਰਦਾ ਤਾਂ ਉਹ ਐਕਸੈਪਟੇਬਲ ਨਹੀਂ ਹੁੰਦੀ ਯਾਰ ਬਿਲਕੁਲ ਬਿਲਕੁਲ ਉਹਨੂੰ ਰਿਸਪੋਂਸ ਘੱਟ ਮਿਲਦਾ ਹਾਂਜੀ ਹਾਂਜੀ ਅਗਰ ਆਪਾਂ ਗੱਲ ਕਰੀਏ ਕਮਰਸ਼ੀਅਲ ਗਾਣੇ ਦੇ ਨਾਲ ਹੈ ਨਾ ਅਤੇ ਹੁਣ ਆਪਾਂ ਭਾਅ ਜੀ ਆਪਾਂ ਗੱਲ ਕਰੀਏ ਤੁਹਾਡੇ ਜਿਵੇਂ ਤੁਸੀਂ ਅੱਜ ਕੱਲ੍ਹ ਨਿਊਜ਼ੀਲੈਂਡ ਸੈੱਟ ਹੋ ਹਾਂਜੀ ਇੱਥੇ ਪੰਜਾਬ ਤੋਂ ਅਤੇ ਉੱਧਰ ਜਾ ਕੇ ਸੈਟਲ ਹੋਣ ਦਾ ਕਿੱਦਾਂ ਵਿਚਾਰ ਬਣਾਇਆ ਜਾਂ ਉਹ ਬਸ 2007-08 'ਚ ਸ਼ੋਅ ਸੀ ਉੱਥੇ ਮੇਰਾ ਅੱਛਾ ਜੀ ਹਾਂਜੀ ਅਤੇ ਸ਼ੋਅ ਕਰਨ ਗਏ ਅਸੀਂ ਉਸ ਤੋਂ ਬਾਅਦ ਸ਼ੋਅ ਕਰਕੇ ਆ ਗਿਆ ਮੈਂ ਫਿਰ ਮੁੜ ਕੇ ਉਸ ਤੋਂ ਬਾਅਦ ਮੈਂ ਆਪਣੇ ਵਿਦ ਫੈਮਿਲੀ 'ਚ ਲੈ ਗਿਆ ਮੈਂ ਅੱਛਾ ਜੀ ਮਹੀਨੇ ਵਾਸਤੇ ਮੇਰੀ ਵੱਡੀ ਬੇਟੀ ਦੇ ਨਾ ਅੱਖਾਂ ਥੋੜ੍ਹੇ ਜਿਹੇ ਆਪਣਾ ਬਲਿਊ ਅੱਖਾਂ ਉਹਦੀਆਂ ਜੀ ਜੀ ਅਤੇ ਉਹਦੇ ਨਾ ਜਿਹੜੀ ਪਿਛਲੀ ਇਹਦੀ ਬੈਕ ਸਾਈਡ ਤੋਂ ਮਤਲਬ ਕਿ ਆਪਣੇ ਵੀਕ ਸੀ ਜੀ ਉਹ ਇੱਥੇ ਅਸੀਂ ਦੋ ਤਿੰਨ ਵਾਰੀ ਉਹਦੇ ਪੇਨ ਹੁੰਦੀ ਹੁੰਦੀ ਇੱਥੇ ਜੀ ਅਤੇ ਸਿਰ 'ਚ ਉਹ ਮਤਲਬ ਕਿ ਆਪਣੇ ਗੇਟ ਬਣ ਗਿਆ ਇੱਕ ਉਹ ਅਸੀਂ ਇੱਥੇ ਜਦੋਂ ਚੈੱਕ ਕਰਾਇਆ ਤਾਂ ਮੈਨੂੰ ਜਿਹੜੇ ਵੀ ਜਿਹਨੂੰ ਚੈੱਕ ਕਰਾਇਆ ਕਰੀ ਉਹ ਡਾਕਟਰ ਕਹਿ ਰਿਹਾ ਵੀ ਇਹਨੂੰ ਵੀ ਪਿੱਛੇ ਵੇਲੇ ਵਗੈਰਾ ਆਪਾਂ ਪੜ੍ਹ ਲਓ ਵੀ ਗਰਮੀ ਕਰਕੇ ਤਾਂ ਪੇਨ ਹੁੰਦੀ ਹੈ ਚਲੋ ਜੀ ਅਸੀਂ ਕਰਦੇ ਕਰਦੇ ਮਤਲਬ 6 ਵੇਲੇ ਵੀ ਜਾਏ ਅਸੀਂ ਉੱਥੇ ਆਪਣਾ ਗੱਲ ਕਰਕੇ ਫੀਸ ਭਰ ਕੇ ਆਏ ਉੱਥੇ ਉਹਨਾਂ ਉਸ ਟਾਈਮ ਦੇ ਬਿਜੀ ਵਿੱਚ ਮਤਲਬ ਕਿ ਸਾਡੇ ਮਹੀਨੇ ਵਾਸਤੇ ਜਾਣ ਦਾ ਪ੍ਰੋਗਰਾਮ ਬਣ ਗਿਆ ਵਿਦ ਫੈਮਿਲੀ ਫਿਰ ਮੇਰੀ ਬੇਟੀ ਵੀ ਉੱਥੇ ਨਾਲ ਰਹੀ ਹੈ ਨਾ ਅਤੇ ਉਹ ਫਿਰ ਹੁਣ ਠੀਕ ਲੱਗਿਆ ਉੱਥੇ ਜੀ ਹੁਣ ਕਹਿੰਦੇ ਵੀ ਵੀ ਆਪਣਾ ਪਾਪਾ ਮੈਨੂੰ ਮੈਂ ਠੀਕ ਹੈ ਇੱਥੇ ਜਿਹੜਾ ਵੈਦਰ ਇੱਥੋਂ ਦਾ ਇਹ ਠੀਕ ਹੈ ਮੇਰੇ ਵਾਸਤੇ ਜੀ ਫਿਰ ਕਰਦੇ ਕਰਦੇ ਉੱਥੇ ਮਤਲਬ ਕਿ ਸਾਡਾ ਭਰਾਈ ਆ ਬਾਈ ਬਰਾੜ ਇਹਨੇ ਮੇਰਾ ਸ਼ੋਅ ਕਰਾਇਆ ਸੀ ਜੀ ਅਤੇ ਉਹਨਾਂ ਨੇ ਹੈਲਪ ਕਾਫੀ ਕੀਤੀ ਫਿਰ ਆਪਾਂ ਸੈਟਿੰਗ ਕਰ ਲਈ ਹੌਲੀ ਹੌਲੀ ਉੱਥੇ ਹੈ ਨਾ ਵਿਦ ਫੈਮਿਲੀ ਲੱਗਿਆ ਟਾਈਮ ਮੈਂ 5-6 ਸਾਲ ਔਖੇ ਹੋਏ ਸੀ ਬਹੁਤ ਜੀ ਇੱਦਾਂ ਦੀ ਸੌਖਾ ਨਹੀਂ ਹੈ ਮਤਲਬ ਬਹੁਤ 2 ਸਾਲ ਬਾਅਦ ਇਹ ਸੀਗਾ ਵੀ ਯਾਰ ਵੀ ਇੱਥੇ ਨਹੀਂ ਰਹਿਣਾ ਚਲੋ ਚੱਲੀਏ ਵਾਪਸ ਨੂੰ ਜੀ ਪਰ ਉਹ ਪਰ ਮੇਰੀ ਹੈਲਪ ਬਹੁਤ ਕੀਤੀ ਉੱਥੇ ਜਿਹੜਾ ਉੱਥੇ ਆਪਣਾ ਪੰਜਾਬੀ ਭਾਈਚਾਰਾ ਆਪਣਾ ਸਾਰਾ ਨਾ ਜੀ ਸਾਡੇ ਯਾਰ ਦੋਸਤ ਸੀਗੇ ਰਿਸ਼ਤੇਦਾਰ ਸੀਗੇ ਸਾਡਾ ਆਪਣਾ ਕਲੱਬ ਮਾਲਵਾ ਕਲੱਬ ਆ ਉੱਥੇ ਜੀ ਬਣਿਆ ਇੱਕ ਉਹ ਪੂਰੀ ਜਿਹੜੀ ਟੀਮ ਆ ਮਾਲਵਾ ਉਹਨਾਂ ਨੇ ਮਾਲਵਾ ਕਲੱਬ ਨੇ ਮੇਰੀ ਹੈਲਪ ਕੀਤੀ ਫਿਰ ਸਾਡਾ ਵੀਰ ਇੱਕ ਮਾਲਵਾ ਕਲੱਬ ਦਾ ਕੱਤ ਧਰਤਾ ਬਾਈ ਜੱਗੀ ਲੰਮੋਵਾਲੀ ਆ ਜੀ ਉਹਨੇ ਬੜੀ ਸਾਡੀ ਹੈਲਪ ਕੀਤੀ ਮਤਲਬ ਯਾਰਾਂ ਦੋਸਤ ਦੇ ਸਹਿਯੋਗ ਨਾਲ ਅਤੇ ਫੈਮਿਲੀ ਦੇ ਸਹਿਯੋਗ ਨਾਲ ਹੈ ਨਾ ਅਤੇ ਆਪਣਾ ਬਾਬੇ ਦੀ ਮਿਹਰ ਨਾਲ ਸੈਟਿੰਗ ਹੋ ਗਈ ਸਾਰੀ ਸਾਰੀ ਠੀਕ ਆ ਹੁਣ ਵਧੀਆ ਹੈਪੀ ਆ ਫੈਮਿਲੀ ਉੱਥੇ ਆਪਾਂ ਸੈੱਟ ਹੈ ਠੀਕ ਹੈ ਜੀ ਕੀ ਬਾਤ ਹੈ ਬਾਈ ਅਤੇ ਫਿਰ ਹੁਣ ਜਿਹੜੀ ਨਵੀਂ ਕੰਪਨੀ ਬਣਾਉਣ ਦਾ ਵਿਚਾਰ ਕਿੱਦਾਂ ਬਣਿਆ ਮਤਲਬ ਕਿ ਹੁਣ ਦੁਬਾਰਾ ਤੁਸੀਂ ਬਾਕੀ ਕੰਪਨੀਜ਼ ਦੇ ਨਾਲ ਕਿਉਂ ਨਹੀਂ ਕੀਤਾ ਆਪਣੇ ਚੈਨਲ ਤੋਂ ਕਿਉਂ ਕਰਨ ਦਾ ਇਹ ਨਹੀਂ ਹੈਗਾ ਕੰਪਨੀਆਂ ਸਾਰੀਆਂ ਆਪਣੀਆਂ ਆਪਦੀਆਂ ਨੇ ਆਪਣਾ ਗੋਇਲ ਕੰਪਨੀ ਮਾਂ ਕੰਪਨੀ ਸਾਡੀ ਪੁਰਾਣੀ ਕੰਪਨੀ ਉਹਨਾਂ ਨੇ ਕਦੇ ਮਤਲਬ ਕਿ ਮੈਨੂੰ ਕਿਸੇ ਗੱਲ ਤੋਂ ਆਪਣਾ ਜਵਾਬ ਨਹੀਂ ਦਿੱਤਾ ਜੀ ਅਤੇ ਪਿੰਕੀ ਧਾਲੀਵਾਲ ਹੈ ਭਰਾ ਉਹ ਵੀ ਸਾਡਾ ਜੀ ਮਤਲਬ ਉੱਦਾਂ ਦੀ ਗੱਲ ਨਹੀਂ ਹੈ ਆਪਣਾ ਫੈਂਟਾ 'ਚ ਕੰਪਨੀ ਰੂਬੀ ਭਾਅ ਜੀ ਉਹ ਵੀ ਆਪਣੇ ਨੇ ਪਰ ਇੱਕ ਸੋਚਿਆ ਸੀ ਫਾਈਨ ਟੱਚ ਤੋਂ ਜਿਵੇਂ ਤੁਸੀਂ ਮਤਲਬ ਕਿ ਗੱਲ ਹੁਣ ਜ਼ਿਕਰ ਕੀਤਾ ਫਾਈਨ ਟੱਚ ਦਾ ਫਾਈਨ ਟੱਚ ਤੋਂ ਯਾਦ ਆਇਆ ਅਤੇ ਇੱਕ ਤੁਹਾਡਾ ਗਾਣਾ ਆਇਆ ਸੀ ਟੁੱਟ ਗਈ ਯਾਰੀ ਹੈ ਨਾ ਹਾਂਜੀ ਹਾਂਜੀ ਬਹੁਤ ਮਤਲਬ ਕਿ ਲੋਕਾਂ ਨੇ ਐਪਰੀਸ਼ੀਏਟ ਕਰਿਆ ਸੀ ਡਿਊਟ ਗਾਣਾ ਸੀਗਾ ਸੁਦੇਸ਼ ਕੁਮਾਰੀ ਜੀ ਦਾ ਜਿਹੜਾ ਮਤਲਬ ਕਿ ਜਿਹੜੀ ਹੁਣ 90 ਮਤਲਬ ਕਿ ਮੈਂ ਹੈ ਨਾ 90 ਹੈਗਾ ਅਤੇ ਸਾਡੀ ਮੇਰੇ ਜਿਹੜੇ ਏਜ ਗਰੁੱਪ ਹੈਗਾ ਤਕਰੀਬਨ ਸਭ ਨੇ ਸੁਣਿਆ ਹੋਇਆ ਸਕੂਲ ਟਾਈਮ ਮੈਂ ਪੜ੍ਹਦਾ ਹੁੰਦਾ ਸੀਗਾ ਉਦੋਂ ਮੇਰੇ ਯਾਦ ਹੈ ਚੰਗੀ ਤਰ੍ਹਾਂ ਅਤੇ ਉਹ ਗਾਣਾ ਬਹੁਤ ਸੁਣਦੇ ਹੁੰਦੇ ਸੀਗੇ ਸਾਰੇ ਜਣੇ ਬਿਲਕੁਲ ਅਤੇ ਹੁਣ ਵੀ ਜਿਹੜੇ ਮਤਲਬ ਕਿ ਪਿਆਰ ਕਰਦੇ ਉਹਨੂੰ ਸੁਣਦੇ ਆਪਾਂ ਉਹਦੀਆਂ ਲਾਈਨਾਂ ਸੁਣਾਂਗੇ ਪਰ ਜਿਹੜੀ ਤੁਸੀਂ ਗੱਲ ਕੰਟੀਨਿਊ ਕਰ ਰਹੇ ਫਿਰ ਗੱਲ ਇੱਦਾਂ ਹੋਈ ਜਦੋਂ ਤੁਹਾਨੂੰ ਪਹਿਲਾਂ ਵੀ ਮੈਂ ਗੱਲ ਕੀਤੀ ਹੈ ਟੀਮ ਬਣ ਗਈ ਜੀ ਅਤੇ ਉਹ ਫਿਰ ਉਹ ਸੋਚਿਆ ਵੀ ਯਾਰ ਆਪ ਹੀ ਕਿਆ ਕਰੀਏ
ਹੁਣ ਕੈਸਟਾਂ ਤਾਂ ਸੇਲ ਹੋਣ ਹਟ ਗਈਆਂ, ਸੀ ਡੀ ਸੇਲ ਹੋਣ ਹਟ ਗਈ, ਫਿਰ ਕੀ ਹੈ ਮਤਲਬ ਕਿ ਜਦੋਂ ਆਪਣੀ ਮਰਜ਼ੀ ਨਾਲ ਨਿਕਲ ਵੀ ਨਾ ਫਤਿਹਗੁਰੂ ਮੈਂ ਆਇਆ ਬਾਹਰੋਂ ਟਾਈਮ ਇਹ ਨੀਗਾ ਅਤੇ ਜਿਵੇਂ ਵੀ ਮੈਂ ਗਾਣਾ ਜੀ ਕਰਦਾ ਮੈਨੂੰ ਹੁਣੀ ਕਰਾਂ ਗਾਣਾ ਜੀ, ਉਹ ਕੰਪਨੀ ਦੀ ਆਪਣੀ ਹੁੰਦੀ ਸਮੱਸਿਆ ਵੀ 2 ਮਹੀਨੇ ਮਤਲਬ ਕਰਾਂਗੇ ਵੀਡੀਓ ਕਰਾਂਗੇ ਜੀ, ਉਹ ਆਪਣਾ ਐਂ ਵੀ ਜਦੋਂ ਮਰਜ਼ੀ ਕਰ ਲਓ ਜੀ, ਅਤੇ ਇੱਕ ਐਂ ਸੀ ਫਿਰ ਵੀ ਆਪਦਾ ਮਨ ਕਰਦਾ ਵੀ ਟੀਮ ਆਪਣੀ ਹੋਵੇ ਇੱਕ, ਕਿਉਂ ਬਾਹਰ ਯਾਰ ਮਿੱਤਰ ਬਹੁਤ ਕਹਿੰਦੇ ਵੀ ਯਾਰ ਮੇਰਾ ਗਾਣਾ ਜੋ ਜਿਹੜੇ ਗਾਉਣ ਜਾਣਦੇ ਆ ਜੀ ਵੀ ਬਾਈ ਜੀ ਮੈਂ ਮੇਰਾ ਗਾਣਾ ਕਰਾਓ ਕਿਸੇ ਕੰਪਨੀ ਨਾਲ ਕਰਾਓ ਗੱਲ, ਹੈ ਨਾ ਸੋਚਿਆ ਵੀ ਆਪਦੀ ਕੰਪਨੀ ਕਰੋ ਯਾਰ ਦੇਖਦੇ ਆਪਾਂ ਨਾ ਬਿਲਕੁਲ। ਅਤੇ ਬਾਈ ਜੀ ਇੱਕ ਗੱਲ ਕਰੀਏ ਜਿਵੇਂ ਇੱਥੋਂ ਦੇ ਜਿਹੜੇ ਪੰਜਾਬ ਦੇ ਸਿੰਗਰਸ ਆ ਉਹ ਜ਼ਿਆਦਾ ਪ੍ਰੈਫਰ ਕਰਦੇ ਆ ਕਿ ਬਾਹਰ ਜਾ ਕੇ ਹਾਈਫਾਈ ਤਰੀਕੇ ਨਾਲ ਵਧੀਆ ਵੀਡੀਓ ਬਣਾ ਕੇ ਸ਼ੂਟ ਕਰਕੇ ਪਾਈਏ, ਹੈ ਨਾ, ਅਤੇ ਘੈਂਟ ਕੇ ਸਾਨੂੰ ਰਿਸਪੋਂਸ ਮਿਲ ਜਾਵੇ, ਹੈ ਨਾ, ਹਾਈਫਾਈ ਗੱਡੀਆਂ ਹਾਈਫਾਈ ਮਾਡਲਸ ਲੈ ਕੇ ਗਾਣਾ ਸ਼ੂਟ ਕਰੀਏ। ਅਤੇ ਤੁਸੀਂ ਬਾਹਰ ਰਹਿੰਦੇ ਹੋਏ ਵੀ ਪੰਜਾਬ ਦੇ ਵਿੱਚ ਆ ਕੇ ਅਤੇ ਬਹੁਤ ਸਿੰਪਲ ਤਰੀਕੇ ਨਾਲ ਵੀਡੀਓ ਸ਼ੂਟ ਕੀਤਾ, ਹੈ ਨਾ, ਆਪਾਂ ਜੇ ਗੱਲ ਕਰੀਏ ਵੀਡੀਓ ਬਹੁਤ ਸੋਹਣਾ ਹੋਇਆ ਹੋਇਆ ਪਰ ਬਹੁਤ ਸਿੰਪਲ ਤਰੀਕੇ ਨਾਲ, ਔਰ ਤੁਸੀਂ ਇੰਡੀਆ ਜਾ ਕੇ ਕੀਤਾ, ਉਹਦਾ ਕੀ ਕਾਰਨ ਹੈ ਮਤਲਬ ਕਿ ਬਾਹਰ ਰਹਿੰਦੇ ਹੋਏ ਬੰਦਾ ਮਤਲਬ ਗੱਲ ਇਹ ਵਿੱਚ ਨਾ ਵੀ ਇਹ ਥੋੜ੍ਹੀ ਫੀਲਿੰਗ ਆਉਂਦੀ ਆ ਆਪਣੀ, ਮੈਂ ਚਾਹੁੰਦਾ ਸੀ ਮੈਨੂੰ ਪਤਾ ਵੀ ਮੇਰੇ ਜਿਹੜੇ ਬੋਲ ਨੇ ਗੀਤਾਂ ਦੇ ਉਹ ਸੁਣਨੇ ਆ ਜੀ, ਜਿਹੜੇ ਮੈਨੂੰ ਸੁਣਨ ਵਾਲੇ ਆ ਜਿਹੜੇ ਮੈਨੂੰ ਪਿਆਰ ਕਰਨ ਵਾਲੇ ਆ ਹਾਂਜੀ, ਉਹਨਾਂ ਨੂੰ ਮੈਨੂੰ ਇਹ ਨਹੀਂ ਮੈਂ ਜ਼ਿਆਦਾ ਹਾਈ ਫਾਈ ਮੈਂ ਉੱਥੇ ਬਾਹਰੋਂ ਸ਼ੂਟ ਕਰਕੇ ਲਿਆਵਾਂ ਕੁੜੀਆਂ ਜਾਂ ਵਿੱਚ ਬਾੜਾ ਸਾਰਾ ਕੁਝ ਕਰਾਂ ਨਾ ਜੀ, ਫਿਰ ਮੈਨੂੰ ਪਤਾ ਸੀ ਮੈਂ ਮੇਰੇ ਬੋਲ ਸੁਣਨੇ ਚਾਹੀਦੇ ਜੀ, ਮੈਂ ਗਾਣਾ ਉੱਦਾਂ ਸ਼ੂਟ ਕਰਾਇਆ ਸੀ ਜਿਹੜੇ ਮੇਰੇ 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 ਗਾਣੇ ਆਪਣੇ ਬੋਲ ਨੇ ਗਾਣੇ ਦੇ ਉਹ ਕਰਨੀ ਪੈਣ ਲੋਕਾਂ, ਹਾਂਜੀ, ਹੈ ਨਾ, ਵੀ ਜ਼ਿਆਦਾ ਧਿਆਨ ਮਤਲਬ ਮੇਰੇ ਵੱਲ ਜਾਵੇ ਮੇਰੇ ਗਾਣੇ ਦੇ ਬੋਲਾਂ ਵੱਲ ਜਾਵੇ, ਠੀਕ ਹੈ ਨਾ, ਅਤੇ ਇਹਨਾਂ ਨੇ ਮੈਨੂੰ ਨਹੀਂ ਲੱਗਦਾ ਜੇ ਆਪਣਾ ਮਾਲਕ ਨੇ ਸੁਣਨੀ ਆ ਭਾਵੇਂ ਤੁਸੀਂ 20,000 ਦਾ ਵੀਡੀਓ ਕਰ ਲਓ ਜੀ, ਠੀਕ ਹੈ ਨਾ, ਭਾਵੇਂ 50,000 ਦਾ ਕਰ ਲਓ, ਜੇ ਮਾਲਕ ਨੇ ਨਹੀਂ ਸੁਣਨੀ ਨਹੀਂ ਲੋਕਾਂ ਨੇ ਆਪਣਾ ਆਪਣਾ ਗੱਲ ਆਪਣਾ ਲਾਈਕ ਕਰਨੀ ਭਾਵੇਂ 50,00,000 ਲਾ ਲਓ, ਹੈ ਨਾ, ਅਤੇ ਉਹਦਾ ਉੱਪਰਲੇ ਦੀ ਮਿਹਰ ਚਾਹੀਦੀ ਹੈ ਬਸ ਜੀ, ਗੱਲ ਇਹ ਹੈ। ਕਿਆ ਬਾਤ ਹੈ ਬਾਈ, ਬਿਲਕੁਲ। ਅਤੇ ਹੁਣ ਆਪਾਂ ਟੁੱਟ ਗਈ ਯਾਰੀ ਦੀ ਗੱਲ ਕਰੀ ਸੀਗੀ ਵਿੱਚ, ਹਾਂਜੀ ਹਾਂਜੀ, ਹੈ ਨਾ, ਟੁੱਟ ਗਈ ਯਾਰੀ ਦੀਆਂ 2 ਲਾਈਨਾਂ ਬਾਈ ਜ਼ਰੂਰ। ਚੇਤੇ ਕਰਕੇ ਤੈਨੂੰ ਰੋ ਰੋ, ਚੇਤੇ ਕਰਕੇ ਤੈਨੂੰ ਰੋ ਰੋ, ਵਕਤ ਗੁਜ਼ਾਰੀ ਦਾ ਤੈਨੂੰ ਵੀ ਦੁੱਖ ਹੋਣਾ ਹੈ ਨਹੀਂ, ਟੁੱਟ ਗਈ ਯਾਰੀ ਦਾ ਤੈਨੂੰ ਵੀ ਦੁੱਖ ਹੋਣਾ ਹੈ ਨਹੀਂ, ਟੁੱਟ ਗਈ ਯਾਰੀ ਦਾ। ਚੇਤੇ ਕਰ ਲੈ ਤਲੀਏ ਤੈਨੂੰ ਚੋਗ ਚ ਗਾਏ ਨਹੀਂ, ਪਿਆਰ ਦੇ ਪੰਛੀ ਉੱਡ ਗਏ ਫਿਰ ਵੀ ਹੱਥ ਨਾ ਆਏ ਨਹੀਂ। ਚੇਤੇ ਕਰ ਲੈ ਤਲੀਏ ਤੈਨੂੰ ਚੋਗ ਚ ਗਾਏ ਨਹੀਂ, ਪਿਆਰ ਦੇ ਪੰਛੀ ਉੱਡ ਗਏ ਫਿਰ ਵੀ ਹੱਥ ਨਾ ਆਏ ਨਹੀਂ। ਨਦੀ ਕਿਨਾਰੇ ਸੱਜਣਾ ਨੂੰ ਨੀ, ਨਦੀ ਕਿਨਾਰੇ ਸੱਜਣਾ ਨੂੰ ਨੀ, ਪਿਆਸੇ ਮਾਰੀ ਦਾ ਤੈਨੂੰ ਵੀ ਦੁੱਖ ਹੋਣਾ ਹੈ ਨਹੀਂ, ਟੁੱਟ ਗਈ ਯਾਰੀ ਦਾ ਤੈਨੂੰ ਵੀ ਦੁੱਖ ਹੋਣਾ ਹੈ ਨਹੀਂ, ਟੁੱਟ ਗਈ ਯਾਰੀ ਦਾ। ਕਿਆ ਬਾਤ ਹੈ ਬਾਈ, ਬਹੁਤ ਸੋਹਣਾ ਗਾਣਾ ਭਾਈ। ਇਹ ਉਹ ਗਾਣੇ ਨੇ ਜਿਨ੍ਹਾਂ ਨੂੰ ਕਿ ਸੁਣਦੇ ਸਾਰ, ਜਿਵੇਂ ਤੁਸੀਂ ਹੁਣ ਲਾਈਵ ਦੇ ਵਿੱਚ ਇੱਦਾਂ ਹੀ ਸੁਣਾਇਆ, ਇਹ ਉਹ ਗਾਣੇ ਨੇ ਜੇ ਹਰ ਇੱਕ ਦੇ ਦਿਲਾਂ ਦੇ ਵਿੱਚ ਵਸੇ ਹੋਏ ਨੇ ਕਿ ਵਿਜ਼ੂਅਲੀ ਵੀ ਬੰਦਾ, ਹੈ ਨਾ, ਉੱਦਾਂ ਹੀ ਸਾਰੇ ਮਤਲਬ ਕਿ ਵੀਡੀਓ ਦੇ ਵੀ ਥੋਟ ਉੱਦਾਂ ਹੀ ਆਉਣ ਲੱਗ ਜਾਂਦੇ ਦਿਮਾਗ ਦੇ ਵਿੱਚ। ਜੋ ਤੁਸੀਂ ਪਹਿਲਾਂ ਇੱਦਾਂ ਸੀ, ਪਹਿਲਾਂ ਜਦੋਂ ਗਾਣੇ ਨਾ ਆਉਂਦੇ, ਗਾਣੇ ਆਪਣੇ ਪਿੰਡਾਂ 'ਚ ਗਾਉਣੇ, ਖਾੜੇ 'ਚ ਗਾਉਣੇ, ਖਾੜੇ 'ਚ ਗਾਣਾ ਗਾਉਂਦੇ ਤਾਂ ਗਾਣਾ ਅਸੀਂ ਗਾਉਂਦੇ ਸੀਗੇ ਅਤੇ ਲੋਕਾਂ ਦਾ ਵੀਡੀਓ ਬਣ ਜਾਂਦਾ ਆਪੀ ਫਿਲਮ ਜੀ ਵੀ ਇੱਦਾਂ ਦਾ ਹੋ, ਇੱਦਾਂ ਹੋਇਆ ਹੋਣਾ ਨਾ ਜੀ, ਅਤੇ ਉਦੋਂ ਮਤਲਬ ਕਿ ਆਡੀਓ ਕਰਕੇ ਵੀ, ਹੈ ਨਾ, ਛੋਟਾ ਜਿਹਾ ਵੀਡੀਓ ਹੁੰਦਾ ਜੇ ਵੀਡੀਓ ਬਾਅਦ 'ਚ ਆਉਣ ਲੱਗੇ ਆਪਣੇ ਪੇਪਰ 'ਚ ਐਡ ਆ ਜਾਂਦੀ ਜੀ, ਫਿਰ ਵੀ ਗਾਣੇ ਆਪਣਾ ਗੀਤ ਹਿੱਟ ਹੋ ਜਾਂਦਾ ਸੀ। ਹੁਣ ਦੇਖੋ 50,000,000 ਲੱਗ ਜਾਂਦਾ ਵੀਡੀਓ 'ਤੇ ਗਾਣੇ 'ਤੇ, 15,000,000। ਮੈਂ ਤਾਂ ਆਪ ਸੁਣ ਕੇ ਦੇਖਦੀ, ਮੈਂ ਜੋ ਹੁਣ ਆਇਆ ਮੈਂ ਹਾਂਜੀ, ਅਤੇ ਜਦੋਂ ਨਵੇਂ ਸਿੰਗਰ ਸਾਰੇ ਆਪਣੇ ਛੋਟੇ ਵੀਰ ਨੇ ਬੈਠੇ ਕੇ ਦਿਨ ਗੱਲ ਹੋਈ ਅਤੇ ਮੈਂ ਉਹ ਪੁੱਛਿਆ, ਕਹਿੰਦੇ ਬਾਈ ਜੀ, ਕਹਿੰਦੇ ਸਾਡੇ ਗਾਣੇ ਦਾ ਜਿਹੜਾ ਆਪਣਾ ਬਜਟ ਹੈ ਟੋਟਲ ਵੀ 35,00,000 ਦਾ ਬਜਟ, 30,00,000 ਦਾ। ਮੈਂ ਕਿੱਦਾਂ, ਕਹਿੰਦੇ 15,00,000 ਦਾ ਵੀਡੀਓ, 15,00,000 ਦਾ ਆਡੀਓ। ਮੈਂ ਐਡਾ ਕੀ, ਕਹਿੰਦਾ ਇਹ 'ਚ ਕੀ ਹੈ? ਕਹਿੰਦੇ ਬਸ ਇੱਦਾਂ ਹੀ ਹੈ ਜੀ। ਅਤੇ ਮਹਾਂਪੁਰਾ ਸਾਡੇ ਤਾਂ ਬਸ ਦਾ ਰੋਗ ਨਹੀਂ ਹੈ ਨਾ, ਅਤੇ ਉਹ ਜਿਵੇਂ ਜਿਵੇਂ ਟਾਈਮ ਚੇਂਜ ਹੋ ਰਿਹਾ, ਹੈ ਨਾ, ਹਾਂਜੀ ਹਾਂ, ਬਸ ਸ਼ਾਇਦ ਜਿਹੜੇ ਨਵੇਂ ਬੰਦੇ ਭਾਅ ਜੀ ਉਹਨਾਂ ਨੂੰ ਮਤਲਬ ਕਿ ਨਹੀਂ ਪਤਾ ਹੁੰਦਾ, ਜਿਹਨਾਂ ਨੂੰ ਇੰਡਸਟਰੀ ਦੇ ਵਿੱਚ ਉਹ ਬੰਦਿਆਂ ਨਾਲ ਜ਼ਿਆਦਾ ਇੱਦਾਂ ਹੁੰਦਾ, ਫਿਰ ਉਸ ਤੋਂ ਬਾਅਦ ਤਕਰੀਬਨ ਉਹ ਦਿਖਾਈ ਵੀ ਬਹੁਤ ਘੱਟ ਦਿੰਦੇ ਆ। ਹਾਂਜੀ ਹਾਂਜੀ, ਹੈ ਨਾ ਜੀ ਭਾਅ ਜੀ। ਅਤੇ ਭਾਅ ਜੀ ਹੁਣ ਆਪਾਂ ਜੇ ਗੱਲ ਕਰੀਏ ਜਿਵੇਂ ਸੋਸ਼ਲ ਮੀਡੀਆ ਉਹਦੇ ਉੱਤੇ ਤੁਸੀਂ ਕਿੰਨਾ ਕੁ ਐਕਟਿਵ ਹੋ ਅੱਜ? ਪਹਿਲਾਂ ਨਹੀਂ ਸੀਗਾ ਮੈਂ, ਹੁਣ ਮੈਂ ਜਿਵੇਂ ਆਪਦਾ ਪੇਜ ਪੂਜ ਚਾਲੂ ਕੀਤਾ। ਹਾਂਜੀ, ਅਤੇ ਐਕਚੁਲੀ ਪਹਿਲਾਂ ਬਾਹਰ ਕਰਕੇ ਤਾਂ ਟਾਈਮ ਥੋੜ੍ਹਾ ਸੀਗਾ, ਹਾਂਜੀ, ਕੰਮ ਕਾਰਾਂ 'ਚ ਬਿਜ਼ੀ ਬੰਦਾ ਹੁੰਦਾ ਉੱਥੇ ਰਹਿੰਦਾ। ਇੱਕ ਨੰਬਰ ਤੋਂ ਮਤਲਬ ਕਿ ਸਾਨੂੰ ਹਜੇ ਇਹਨਾਂ ਚੀਜ਼ਾਂ ਬਾਰੇ ਪਤਾ ਹੀ ਆਪਣਾ ਬਾਅਦ 'ਚ ਲੱਗਿਆ, ਨਵੇਂ ਮੁੰਡੇ ਨੇ ਉਹਨਾਂ ਨੂੰ ਜ਼ਿਆਦਾ ਪਤਾ। ਹਾਂਜੀ, ਠੀਕ ਹੈ ਨਾ, ਜਦੋਂ ਫੋਨ ਆਏ ਨੇ ਸ਼ੁਰੂ 'ਚ ਉਦੋਂ ਅਸੀਂ ਪਹਿਲਾਂ ਅਸੀਂ ਤਾਂ 2 ਗੱਲਾਂ ਜਾਣਦੇ ਸੀਗੇ, ਇੱਕ ਹਰਾ ਬਟਨ ਇੱਕ ਲਾਲ ਬਟਨ, ਗੱਲ ਕਰਨੀ ਹੈ ਸੁਣਨਾ, ਠੀਕ ਹੈ। ਫਿਰ ਉਹ ਜਦੋਂ ਆਈਫੋਨ ਆ ਗਏ ਆਪਣਾ ਇਹ ਦੂਸਰੇ ਸਮਾਰਟਫੋਨ ਆ ਗਏ, ਫਿਰ ਉਹਦੀ ਜਾਣਕਾਰੀ ਹੋਈ ਜੀ, ਹੁਣ ਪੇਜ ਵੀ ਸ਼ੁਰੂ ਕੀਤਾ ਆਪਦਾ ਜੀ। ਭਾਅ ਜੀ ਬਹੁਤ ਵਧੀਆ ਲੱਗਿਆ ਭਾਅ ਜੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ, ਅਤੇ ਜਾਂਦੇ ਜਾਂਦੇ ਹੁਣ ਕਿਉਂਕਿ ਟਾਈਮ ਕਾਫੀ ਜ਼ਿਆਦਾ ਹੋ ਚੁੱਕਿਆ, ਹੈ ਨਾ, ਅਤੇ ਜਾਂਦੇ ਜਾਂਦੇ ਕੋਈ ਚੈਨਲ ਸਤਰੰਗ ਦੀ ਆਡੀਅੰਸ ਨੂੰ ਆਪਣੇ ਫੈਨਸ ਨੂੰ ਕੋਈ ਮੈਸੇਜ ਦੇਣਾ ਚਾਹੋ?
ਵੈਸੇ ਤਾਂ ਮੈਂ ਐਡਾ ਵੱਡਾ ਕਲਾਕਾਰ ਹੈ ਨਹੀਂ, ਅਤੇ ਫਿਰ ਵੀ ਮੈਂ ਇਹੀ ਕਹੂੰਗਾ ਵੀ ਵਧੀਆ ਗਾਣੇ ਸੁਣੋ, ਵਧੀਆ ਗਾਣੇ ਗਾਓ, ਰਿੱਧੀਆਂ ਭੈਣਾਂ ਦੇ ਵਿੱਚ ਬੈਠ ਕੇ ਗਾਏ ਜਾਣ, ਸੁਣੇ ਜਾਣ। ਅਤੇ ਉਸ ਤੋਂ ਬਾਅਦ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ ਛੋਟੇ ਵੀਰ ਅਤੇ ਸਾਡੇ ਵੱਡੇ ਬਾਈ ਜੀ ਜੱਸੀ ਬਾਈ ਜੀ, ਜਿਨ੍ਹਾਂ ਦੇ ਬਦੌਲਤ ਮੈਂ ਤੁਹਾਡੇ ਅੱਜ ਮੇਰੇ ਰੱਬ ਵਰਗੇ ਪਿਆਰਾਂ ਦੇ ਮਹਿਰੂਰ ਹੋਇਆ। ਸੋ ਸਤਰੰਗ ਸੈਲੀਬ੍ਰਿਟੀ ਦੇਖਣ ਵਾਲੇ ਸਾਰੇ ਪਿਆਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਥੈਂਕ ਯੂ ਭਾਅ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ, ਤੁਸੀਂ ਬਹੁਤ ਘੈਂਟ ਇਨਸਾਨ ਜਿਵੇਂ ਮਤਲਬ ਕਿ ਨਹੀਂ ਬਹੁਤ ਵਧੀਆ, ਅਤੇ ਥੈਂਕ ਯੂ ਸੋ ਮੱਚ ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ, ਆਪਣਾ ਕੀਮਤੀ ਟਾਈਮ ਦਿੱਤਾ। ਸੋ ਇਸੇ ਤਰ੍ਹਾਂ ਦੋਸਤੋ, ਸਤਰੰਗ ਸੈਲੀਬ੍ਰਿਟੀ ਦੇ ਨਵੇਂ ਨਵੇਂ ਐਪੀਸੋਡ ਦੇ ਵੀ ਤੁਹਾਨੂੰ ਨਵੀਂ ਨਵੀਂ ਸੈਲੀਬ੍ਰਿਟੀ ਦੇ ਨਾਲ ਰੂਬਰੂ ਕਰਵਾਉਂਦੇ ਰਹਾਂਗੇ, ਮਿਲਾਂਗੇ ਜੀ ਅਗਲੇ ਐਪੀਸੋਡ ਦੇ ਵਿੱਚ, ਤਦ ਤੱਕ ਦਿਓ ਸਾਨੂੰ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਦੇਵ ਮਹਿਨੰਗਲ, ਤੁਸੀਂ ਦੇਖ ਰਹੇ ਹੋ ਚੈਨਲ ਸਤਰੰਗ। ਅਤੇ ਜਿੰਨਾ ਜਿੰਨਾ ਮੇਰੇ ਵੀਰਾਂ ਨੇ ਚੈਨਲ ਸਤਰੰਗ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਲਦੀ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਡੇ ਤੱਕ ਨਵੀਆਂ ਨਵੀਆਂ ਜਿਹੜੀਆਂ ਐਕਟੀਵਿਟੀਆਂ ਉਹ ਤੁਹਾਡੇ ਤੱਕ ਜਲਦੀ ਜਲਦੀ ਆਉਣ। ਅਤੇ ਸਤਿ ਸ਼੍ਰੀ ਅਕਾਲ, ਥੈਂਕ ਯੂ, ਜਾਂਦੇ ਰਹੋ, ਵੱਸਦੇ ਰਹੋ।